कॉलेज का प्रधान बनना हों भी ये तो मतलब असं राजे बन गए यूनिवर्सिटी की बादशाहत लगती होंगी सी तो एकदम जो खत्म होंगी है तो उस तो बाद बिल्कुल रंक पर आ जाते हो राजे तो रंक आने टाइम नहीं लगता। तो सुखकुसू का पुराना इतिहास चलता हूँ सी लेकिन वो कभी भी गैंगस्टर वाले पास नहीं गए। हौली हौली एक क्रिमिनल एलीमेंट हूँ मैं नाम लूँगा तो फिर वो फिर कॉन्ट्रोवर्सी बनूगी कुछ तीन चार बंदे योजे आ गए जिन्होंने एक क्रिमिनल एलीमेंट उत्थे पैदा कर दिया। आले दुआले के गुआढ़ी भी कई वे टीचर मार देंगे सैन तो मार ही जाते कि मुंडा तो जेल गया रिश्तेदार भी मार दे बड़ी तकलीफ होंगी। छे महीने पहलों भी कोई कहता भी चरणजीत चन्नी मुख्यमंत्री होगा किन्ने मनना सी कोई नहीं मनना सी। सो इच्छावां बंदे दीआं एक हद तक सीमित आ लेकिन इतों दीआं मुकद्दर बिल्कुल मुकद्दर आ राजनीति मुकद्दर। पोलीटल गुरु किनू मानते हो कि जरिए पोलिटिक्स जी एक्टिव पोलिटिक्स है वो पास आना होया भाई सवाल बड़ा औखा जहा मैं आप नहीं पता शायद मैं कभी सोचा नहीं इन्ना चमचे नहीं लत्त खिंचने वाले भी बहुत रहे कैप्टन साहब ने भी कई बार खिंच दी अभी हौली जी मतलब थोड़ी मदद थोड़ी जी चढ़ा के फिर हौली जी वढ़ दें होंगे थोड़ा जहा भी थोड़ा सैट जहा रखिए। लीडर कई बार लगता भी बस मतलब असं इन्हों अगर इन्होंने नाल लग गए तो बस हमने मेरे वो बन जाए मेरे तो कई बार ना मेरे तो बस मेरी एक प्रॉब्लम है पिट्ठू नहीं बन सकता किसी का। मेरे मदर मतलब बड़ी नफरत सी राजनीति तो फादर मदर नफरत इंदा इस करके भी बच्चा राजनीति खराब ही होंगे। मोहन बरमा जी है उन्होंने तो बड़ा वाला योगदान रहा उन्होंने थोड़ा काम वाले पास में पाया थोड़ा जा सीरीयस वाले पास में पाया। कैप्टन अमरिंदर सिंह जी ने मेरी बहुत मदद की मतलब मैं उन्होंने धनवादी हाँ हाँ यदा मतलब यह ना समझ लैन भी मैं बीजेपी जाना या यह जी गल लोग समझ लेंगे कि मुंडा भावें मैं भावें मुंडे कुड़ियों के कॉलेज पढ़ा पढ़ा नहीं नहीं भैन जी नहीं पढ़ सकती है वो किसी मुंडे नाल गल नहीं कर सकती है। पर मैं बहुत मतलब कोशिश की इन कि पॉलिटिक्स तो बहर आवे पर नहीं ये पॉलिटिक्स जिन्ना मैं मना किया उन्ना अंदर जाइए तेई स्टिच लगे सी सिर दे विच उस तो बाद मैनू ये वालों का बहुत ज़्यादा सी भी वाल इन्हें कभी कहा भी नहीं सी मैं कटने हैं वो टाइम से जो वाल कटे पर लोग तो यही कहते ना पता नहीं पॉलिटिशियन की है जी पर घरदियां नूं पता होंदा कि उन्हां को कोई टाइम घरदियां वास्ते नहीं है। पॉलिटिक्स कोई इस करके होवे भी मेरे माँ प्यो बड़े सिंपल है जी मैं गैर राजनीतिक परिवार चो हाँ राजनीति चीज़ा फायदे साग मक्की की रोटी साग बहुत पसंद है इनू मक्खन बहुत पसंद है शुरू तो बचपन तो जड़िया देसी चीज़ा ना वो ज़्यादा पसंद है यानी कि घर का खाना ज़्यादा घर का खाना बहुत पसंद कर जे वरिंदर ढिल्लों पॉलिटिशियन ना हों की होंगे सामने की होंगे प्रोग्राम सफर जिंदगी अपना दोस्त हरदीप सिंह पोगल। दोस्तों पंजाब की सियासत वख-वख लोग अजिहे ने जिन्हां दे नाल असीं राबता करके समझण की कोशिश कर रहे हैं कि उन्हां दा इह सफर किस तरीके का रहा। असीं इह भी कोशिश कर रहे हैं क्योंकि बहुत सारे लोगों नूं इह क्रियोसिटी हुंदी है इह चाहना हुंदी है कि जिहड़े लोगों नूं अक्सर वो टी वी स्क्रीनां ते देखदे ने उन्हां दी जिंदगी किहो जिही हैगी वो किस तरीके नाल इस मुकाम ते पहुंचे। अज साडे नाल इक अजिहे नौजवान आगू ने जिन्हां ने बहुत घट समें दे विच इक चंगा मुकाम हासिल किया है तो आम तौर पर वक् वक् टी वी स्क्रीन पर तुम इन देखते दे रहेंगे हो क्योंकि बहुत सारिया चीज़ों के एक्टिव रेंगे ने साथ यूथ कांग्रेस के प्रधान वरिंदर ढिल्लों ने गलबात करा इन्हों का यह सफ़र किस तरीके रहा हालांकि बहुत छोटा सफ़र है हले होर भी बहुत सारे मंजिलों पर पहुँचना है क्योंकि इच्छावं होंदिया ने बंदे दियाँ पर इस सफ़र के दौरान की कुछ सीखा किस तरीके इस तक पहुँचे। ढिल साहब सब तो पहला बहुत बहुत स्वागत है। थैंक यू हरदीप जी धन्यवाद बहुत बहुत। ढिल साहब सब तो पहला असी पहला शुरुआत दे विच इन्ना क जिक्र कर लिए कि हुण तक दी जिंदगी किहो जी रही हैगी। देखो मतलब जिवें तुसीं कह रहे हो तुहाडा इह पोलिटिकली तां तुहानूं पता ही है भी मोटियां मोटियां गल्लां तकरीबन भी यूनिवर्सिटी पोलिटिक्स सीगी कॉलेज दे विच थोड़ा जिहा टाइम सीगा साल दो साल दा राजनीति दा यूनिवर्सिटी काफ़ी समा सीखण नूं देखण नूं और इस चीज़ वाल अपने आप नूं लभण नूं मिलिया और हौली हौली
ने जिंदगी ने फुल टाइम जिहड़ी राजनीति हुंदी आ उहदे वल नूं धकेल दित्ता। उस तों पहलों अगर तुसीं गल करो स्कूल दे विच इक नॉर्मल जिवें पढ़े मिडल क्लास फैमिली चों मैं आना बहुत मतलब फादर मेरे बैंक इंपलॉय सीगे मदर हाउसवाइफ सीगे और साडे फैमिली दे विच कोई भी राजनीति दे विच नेड़े तेड़े भी नहीं नेड़े तेड़े छड्डो मतलब दूर दूर भी नहीं सीगा नेड़े तेड़े तो बड़ी दूर की गल हुंदी आ लेकिन सबब इहो जिहा बणिया किस्मत दे विच जो भी लिखिया हुंदा बंदा जिन्नी मर्जी कोशिश कर ले। मैं एक बास्केटबॉल का भी मतलब जिवें स्पोर्ट्स वाल भी मेरा इंट्रस्ट सीगा पर वो फिर हौली हौली चीज़ां छुटदियां गईयां और एक राजनीति जिन्हों आप कहें जिन्होंने हूँ एज अ तौर देते हैं तुम तो पहले तो एज अ एक मतलब शौक के तौर पर नहीं हूँ भी हाँ भी बड़ा एक चीज़ अट्रैक्टिव लगती है बड़ी उस चीज़ में आए लेकिन हौली हौली वो तुहाडी जिंदगी का एक एड्डा अहम हिस्सा बन गया भी अज राजनीति तो बाहर निकल के शायद कुछ मतलब ये जी राजनीतिक जिन्होंने तुम कहने पर राजनीति कहने भी उस चो बाहर निकल के कुछ विकता ही नहीं है। हौली हौली पढ़ते पढ़ते फिर कांग्रेस पार्टी के फॉर्मली 2012 ज्वाइनिंग हुई और हम 10 साल कांग्रेस पार्टी के उन्होंने स्टूडेंट्स विंग के बड़ी देर काम किया फिर यूथ कांग्रेस के आ गए। यूथ कांग्रेस के एक शिखर के जो सूबे का होंगे वा इस तो उपर यूथ कांग्रेस कुछ नहीं होंगे और नाल नाल पार्टी ने इलैक्शन भी लड़न का मौका दिता इलैक्शन जित नहीं सके लेकिन एक मौका वो इन्ना वधी वधिया सीगा कि जिहड़ा शायद मैं ये कहूँगा भी हारा जित्ता किस्मत आ लेकिन वो जिहड़ा मौका मिलना एक कांग्रेस पार्टी वालों इलैक्शन लड़ना एक MLA के रूप के मेरे वास्ते एक बड़ी वड्डी गल सी। अक्सर कह दिता जाता कि तुम्हें गुमान होगा अपनी जीत का तुम्हारी जीत से हमारी हार की ज़्यादा चर्चा है तुम्हारी उस हार की चर्चा बहुत रही है उस वेले। नहीं देखो पता नहीं मैनू नहीं पता भी चर्चा मैं हार नू कभी एज अ हार नहीं वेख्या वो एक लर्निंग एक्सपीरियंस सीगा ठीक है नहीं जित सके कुछ चीज़ा होंदिया वा क्योंकि राजनीति में अगर हरदीप भाजी तुम चीज़ वेखो ना राजनीति में वो आउटपुट तुहाडी मेहनत दे नाल नाल लोकां दा भी होर बड़े फैक्टर्स आ जांदे आ इंटरनल पार्टी दी पॉलिटिक्स आ जांदी आ पार्टी दी परफॉर्मेंस आ जांदी आ होर बड़ियां चीज़ां आ जांदियां लेकिन मैनू कोई उस चीज़ दा अगर मैं पर्सनली कहां दुख तो हुंदा ही आ मतलब भी तुहानूं हार तां हार ही पासे जितना है लेकिन लेकिन अगर मैं कहां अपॉर्चुनिटी टू लर्न जिहड़ी सी जिहड़ी जिस उस हार ने जो सिखाया वा ਉਹ ਕਈ ਜਿੱਤਾਂ ਵੀ ਨਹੀਂ ਸਿਖਾਉਂਦੀਆਂ। ਬਿਲਕੁਲ ਤੁਸੀਂ ਇੱਕ ਸ਼ੁਰੂਆਤ ਵਿੱਚ ਇੱਕ ਜ਼ਿਕਰ ਕੀਤਾ ਕਿ ਉਸ ਤੋਂ ਬਾਅਦ ਮੈਨੂੰ ਜਾਣੀ ਕਿ ਜ਼ਿੰਦਗੀ ਨੇ ਪੋਲੀਟਿਕਸ ਵਾਲੇ ਪਾਸੇ ਧਕੇਲ ਦਿੱਤਾ ਇਹ ਧਕੇਲ ਸ਼ਬਦ ਮੈਨੂੰ ਇੱਦਾਂ ਲੱਗਦਾ ਕਿ ਆਉਣਾ ਨਹੀਂ ਚਾਹੁੰਦੇ ਸੀ ਚਲੋ ਸਬਾਬੀ ਉੱਦਾਂ ਦੇ ਬਣ ਗਏ ਹਾਲਾਤ ਹੀ ਉੱਦਾਂ ਦੇ ਬਣ ਗਏ ਇਹ ਪੋਲੀਟਿਕਸ ਵਾਲੇ ਪਾਸੇ ਆਉਣਾ ਕਿਵੇਂ ਹੋਇਆ ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਯੂਨੀਵਰਸਿਟੀ ਦੇ ਵਿੱਚ ਸ਼ੌਂਕ ਦੇ ਤੌਰ 'ਤੇ ਸਿਆਸਤ ਵਾਲੇ ਵੋਟਾਂ ਵਾਲੇ ਪਾਸੇ ਜਦੋਂ ਹਰੇਕ ਯੂਥ ਹੁੰਦਾ ਨੌਜਵਾਨ ਹੁੰਦੇ ਸਾਰੇ ਪਾਸੇ ਜਾਂਦੇ ਨੇ ਅਤੇ ਧਕੇਲ ਦਿੱਤਾ ਕਿਸ ਤਰੀਕੇ ਨਾਲ ਧਕੇਲਿਆ ਤੁਹਾਨੂੰ ਭਾਈ ਤੁਹਾਡੇ ਕੋਲ ਨਾ ਸਾਡੇ ਕੋਲ ਕੋਈ ਪਿੱਛੇ ਬੈਕਅਪ ਨਹੀਂ ਹੈਗਾ ਸਾਡੇ ਕੋਲ ਕੋਈ ਸਿਸਟਮ ਨਹੀਂ ਹੈਗਾ ਲੇਕਿਨ ਯੂਨੀਵਰਸਿਟੀ ਵਿੱਚ ਮੈਂ ਤੈਨੂੰ ਅੱਜ ਵੀ ਯਾਦ ਆ ਮੇਰੇ ਮਦਰ ਨੂੰ ਮਤਲਬ ਬੜੀ ਨਫ਼ਰਤ ਸੀ ਰਾਜਨੀਤੀ ਤੋਂ ਫਾਦਰ ਮਦਰ ਨੂੰ ਨਫ਼ਰਤ ਇਹਦਾ ਇਸ ਕਰਕੇ ਸੀ ਵੀ ਬੱਚਾ ਰਾਜਨੀਤੀ 'ਚ ਖਰਾਬ ਹੀ ਹੁੰਦੇ ਆ ਔਰ ਯੂਨੀਵਰਸਿਟੀ ਵਿੱਚ ਪਰਚੇ ਪੁਰਚੇ ਵੀ ਕਈ ਵਾਰ ਪੈ ਜਾਂਦੇ ਤੁਹਾਡੇ 'ਤੇ ਲੜਾਈ ਝਗੜਾ ਹੋ ਜਾਂਦਾ ਅਤੇ ਮਾਂ ਪਿਓ ਨੂੰ ਆਪਣਾ ਪੁੱਤ ਹਮੇਸ਼ਾ ਸਭ ਤੋਂ ਵੱਧ ਪਿਆਰਾ ਹੁੰਦਾ ਉਹਨੂੰ ਲੱਗਦਾ ਵੀ ਇਸ ਪਾਸੇ ਨੂੰ ਖਰਾਬ ਹੋ ਜਾਊਗਾ ਅਤੇ ਮੈਨੂੰ ਯਾਦ ਆ ਮੈਂ ਹਰ ਵਾਰ ਘਰ ਇਹ ਕਹਿਣਾ ਵੀ ਆਖਰੀ ਇਲੈਕਸ਼ਨ ਆ ਐਤਕੀ ਜਾ ਲੈਂਦਾ ਘਰਦਿਆਂ ਨੇ ਬੜੀ ਤਕਲੀਫ ਜੀ ਮੰਨਣੀ ਮੰਨਣਾ ਤਾਂ ਹੈ ਨਹੀਂ ਬਟ ਉਹਨਾਂ ਨੂੰ ਪਤਾ ਸੀ ਵੀ ਇਹ ਆਪਣੀ ਮਰਜ਼ੀ ਜੀ ਕਰ ਜਾਂਦਾ ਵਾ ਉਹਨਾਂ ਨੇ ਗੱਲ ਜੀ ਰੱਖਣ ਨੂੰ ਕਹਿ ਦੇਣਾ ਠੀਕ ਆ ਪਰ ਮਤਲਬ ਮੰਨਣਾ ਨਹੀਂ ਨਹੀਂ ਮੰਨਣਾ ਵਿੱਚ ਵਿਚਕਾਰ 'ਚ ਚੱਲਣਾ ਮੈਂ ਕਿਹਾ ਚਲੋ ਹੁਣ 4 ਦਿਨ ਰਹਿ ਗਏ 5 ਦਿਨ ਕੁਛ ਪੜ੍ਹ ਲਾ ਕੁਛ ਜ਼ਿੰਦਗੀ 'ਚ ਕਰ ਲਾ ਮਤਲਬ ਹਮੇਸ਼ਾ ਇੱਕ ਕਿਉਂਕਿ ਘਰੋਂ ਪੈਸੇ ਵੀ ਨਹੀਂ ਮੈਂ ਲੈਂਦਾ ਹੁੰਦਾ ਸੀ ਔਰ ਘਰ ਪੈਸੇ ਹੁੰਦੇ ਵੀ ਨਹੀਂ ਸੀ ਅਗਰ ਮੇਰੇ ਫਾਦਰ ਦੀ ਤਨਖਾਹ ਅੱਜ ਵੀ ਪੈਨਸ਼ਨ ਜਿਹੜੀ ਆ 18,000 ਰੁਪਇਆ ਵਾ ਲੇਕਿਨ ਰਾਜਨੀਤੀ ਦੇ ਵਿੱਚ ਤੁਹਾਨੂੰ ਇਸ ਚੀਜ਼ਾਂ ਤੋਂ ਬਿਨਾਂ ਸਰਵਾਈਵਲ ਹੈ ਨਹੀਂ ਬਿਲਕੁਲ ਸੋ ਆਪਣੇ ਰਿਸੋਰਸਿਸ ਵੀ ਪੈਦਾ ਕਰਨੇ ਪੈਂਦੇ ਆ ਆਪਣੇ ਆਪ ਨੂੰ ਮਿਹਨਤ ਵੀ ਕਰਨੀ ਪੈਂਦੀ ਆ ਯਾਰਾਂ ਦੋਸਤਾਂ ਦਾ ਬਹੁਤ ਵੱਡਾ ਰੋਲ ਰਿਹਾ ਇਹਦੇ ਵਿੱਚ ਸਗਾ ਭਰਾ ਨਹੀਂ ਕੋਈ ਸੀਗਾ ਲੇਕਿਨ ਸਗੇ ਭਰਾਵਾਂ ਵਾਂਗੂ ਬੜੇ ਯਾਰ ਵਰਤੇ ਕੁਛ ਅੱਜ ਨਹੀਂ ਹੈਗੇ ਜਿਵੇਂ ਗੋਬਿੰਦ ਮੈਂ ਹਮੇਸ਼ਾ ਇੱਕ ਖਟੜਾ ਮੇਰਾ ਦੋਸਤ ਸੀਗਾ ਜਿਹਨੂੰ ਹਮੇਸ਼ਾ ਮੈਂ ਯਾਦ ਵੀ ਕਰਦਾ ਔਰ ਬੜਾ ਅਹਿਮ ਰੋਲ ਰਿਹਾ ਉਹਦਾ ਮੇਰੀ ਜ਼ਿੰਦਗੀ 'ਚ ਹੋਰ ਮੇਰੇ ਬਹੁਤ ਦੋਸਤ ਅਗਰ ਇੱਕ ਦਾ ਨਾਮ ਲਊਂਗਾ ਬਹੁਤ ਨਾਰਾਜ਼ ਹੋਣਗੇ ਉਹ ਹੈ ਨਹੀਂ ਦੁਨੀਆਂ 'ਚ ਇਸ ਕਰਕੇ ਉਹਦਾ ਨਾਮ ਲੈ ਰਿਹਾ ਲੇਕਿਨ ਬੜੇ ਅੱਜ ਜਿਉਂਦੇ ਆ ਜਿਨ੍ਹਾਂ ਦਾ ਬੜਾ ਅਹਿਮ ਰੋਲ ਰਿਹਾ ਜਿਨ੍ਹਾਂ ਨੇ ਸ਼ਾਇਦ ਅੱਜ ਮਾਂ ਪਿਓ ਦੇ ਮਨ੍ਹਾ ਕਰਨ ਦੇ ਬਾਵਜੂਦ ਘਰੋਂ ਨਾ ਸਿਸਟਮ ਹੋਣ ਦੇ ਬਾਵਜੂਦ ਉਹਨਾਂ ਦੇ ਹੌਸਲਿਆਂ ਦੇ ਨਾਲ ਅਜੇ ਇੱਥੇ ਤੱਕ ਪਹੁੰਚਿਆ
ਐਂ ਹੀ ਮੈਂ ਜ਼ਰੂਰ ਕਹਿਣਾ ਚਾਹੂੰਗਾ ਮੇਰੇ ਮਾਮਾ ਜੀ ਸੀਗੇ ਇੱਕ ਹੈਗੇ ਆ ਹਾਲੇ ਵੀ ਮਤਲਬ ਵੱਡੇ ਭਰਾ ਦੇ ਤੌਰ 'ਤੇ ਉਹਨਾਂ ਨੇ ਫਰਜ਼ ਨਿਭਾਇਆ ਬਹੁਤ ਉਹਨਾਂ ਨੇ ਮੈਨੂੰ ਇਸ ਮਤਲਬ ਨੋਨ ਸੀਰੀਅਸ ਚੀਜ਼ਾਂ 'ਚੋਂ ਸੀਰੀਅਸ ਵਾਲੇ ਪਾਸੇ ਨੂੰ ਲੈ ਕੇ ਆਉਂਦਾ ਉਹਨਾਂ ਨੇ ਕਿਉਂਕਿ ਸਾਡੀ ਯੂਨੀਵਰਸਿਟੀ ਵਿੱਚ ਜਦੋਂ ਅਸੀਂ ਹੁੰਦੇ ਸੀ ਤਾਂ ਉਦੋਂ ਆ ਜਿਹੜੇ ਅੱਜ ਦੇ ਆਪਾਂ ਜਿਨ੍ਹਾਂ ਦਾ ਗੈਂਗਸਟਰਾਂ ਦਾ ਜਾਂ ਜਿਨ੍ਹਾਂ ਦਾ ਨਾਮ ਲੈਂਦੇ ਹਾਂ ਉਦੋਂ ਯੂਨੀਵਰਸਿਟੀ ਦੇ ਮੁੰਡੇ ਹੁੰਦੇ ਸੀ ਸਟੂਡੈਂਟ ਹੀ ਸੀਗੇ ਸਾਰੇ ਸਟੂਡੈਂਟ ਸੀਗੇ ਸਾਰੇ ਔਰ ਉਸ ਤੋਂ ਉਹ ਲਾਈਨ ਤੋਂ ਫਿਸਲ ਕੇ ਤੁਸੀਂ ਉਸ ਪਾਸੇ ਨੂੰ ਬਹੁਤ ਸੌਖਾ ਜਾ ਸਕਦੇ ਕਿਉਂਕਿ ਉਹ ਇਸ ਤੋਂ ਵੀ ਜ਼ਿਆਦਾ ਅਟਰੈਕਟਿਵ ਲੱਗਦੀ ਹੁੰਦੀ ਸੀ ਮੁੰਡਿਆਂ ਨੂੰ ਕੋਈ ਮੁੰਡੇ ਕੋਈ ਗੈਂਗਸਟਰ ਬਣਦੇ ਨਹੀਂ ਆ ਲੇਕਿਨ ਉਹ ਇੱਕ ਅਟਰੈਕਸ਼ਨ ਇਹੋ ਜਿਹੀ ਹੁੰਦੀ ਆ ਇੱਕ ਨਸ਼ਾ ਇਹੋ ਜਿਹਾ ਆ ਜਾਂਦਾ ਵਾ ਕੋਈ ਕਿਉਂਕਿ ਉਹ ਇੱਕਦਮ ਬੇਸ਼ੁਮਾਰ ਤਾਕਤ ਜਿਹੀ ਲੱਗਦੀ ਆ ਤੁਸੀਂ ਉਹ ਜਦੋਂ ਮੁੰਡਿਆਂ ਦੇ ਵਿੱਚ ਮੈਂ ਵੇਖਿਆ ਗੁੰਡਾਗਰਦੀ ਤੋਂ ਸ਼ੁਰੂ ਹੋ ਕੇ ਬਦਮਾਸ਼ੀ ਤੋਂ ਸ਼ੁਰੂ ਹੋ ਕੇ ਫਿਰ ਉਹ ਸ਼ਬਦ ਨੂੰ ਗੈਂਗਸਟਰਿਜ਼ਮ ਵੱਲ ਨੂੰ ਚੱਲ ਜਾਂਦਾ ਸੋ ਉਹ ਇੱਕ ਬੜੀ ਥਿਨ ਲਾਈਨ ਸੀ ਸੋ ਉਸ ਲਾਈਨ ਨੂੰ ਕ੍ਰੋਸ ਨਾ ਕਰਨ ਦੇ ਵਿੱਚ ਮੇਰੇ ਮੋਹਨ ਪਰਮਾਮਾ ਜੀ ਹੈਗੇ ਆ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਉਹਨਾਂ ਨੇ ਥੋੜ੍ਹਾ ਕੰਮ ਵਾਲੇ ਪਾਸੇ ਨੂੰ ਪਾਇਆ ਥੋੜ੍ਹਾ ਜਿਹਾ ਸੀਰੀਅਸ ਵਾਲੇ ਪਾਸੇ ਨੂੰ ਪਾਇਆ ਥੋੜ੍ਹਾ ਜਿਹਾ ਉਹਨਾਂ ਨੇ ਮਤਲਬ ਇੱਕ ਵੱਡੇ ਭਰਾ ਦੇ ਤੌਰ ਦੇ ਉੱਤੇ ਕਹਿ ਲਓ ਵੀ ਗਾਈਡ ਕਰਨਾ ਸ਼ੁਰੂ ਕੀਤਾ ਔਰ ਹੌਲੀ ਹੌਲੀ ਜ਼ਿੰਦਗੀ ਨੇ ਮਤਲਬ ਇਸ ਰਾਜਨੀਤੀ ਵੱਲ ਨੂੰ ਕਿਉਂਕਿ ਹੋਰ ਕੁਛ ਸਹੀ ਮਾਇਨੇ 'ਚ ਕਹੋ ਤਾਂ ਇਸ ਤੋਂ ਇਲਾਵਾ ਕੁਛ ਕਰਨ ਨੂੰ ਨਹੀਂ ਆਉਂਦਾ ਸੀਗਾ ਧਕੇਲਿਆ ਇਸ ਕਰਕੇ ਕਿਉਂਕਿ ਸ਼ੁਰੂ ਤਾਂ ਤੁਸੀਂ 12 ਸਾਲ ਪਹਿਲਾਂ ਸਕੂਲ ਦੇ ਹੋ ਗਏ ਫਿਰ ਤੁਹਾਡੇ ਕਾਲਜ ਦੇ ਹੋ ਗਏ ਤੁਸੀਂ ਪੜ੍ਹਨ ਲਿਖਣ ਵਾਲੇ ਸਾਰੀ ਉਮਰ ਇਹੀ ਸੋਚੀ ਯਾਰ ਮੈਂ ਪੜ੍ਹਨਾ ਵਾਂ ਅਤੇ ਮੈਂ ਨੌਕਰੀ ਕਰਨੀ ਹੋਊਗੀ ਜਾਂ ਮੈਂ ਬਿਜ਼ਨਸ ਕਰਨਾ ਹੋਊਗਾ ਪਰ ਅੰਤ ਵਿੱਚ ਆ ਕੇ ਤੁਸੀਂ ਵੇਖਦੇ ਯਾਰ ਵੀ ਮੈਨੂੰ ਤਾਂ ਹੋਰ ਕੁਛ ਆਉਂਦਾ ਹੀ ਨਹੀਂ ਹੁਣ ਕੰਮ ਹੀ ਇਹ ਕੀਤਾ ਵੀ ਹੁਣ ਮੈਂ ਮਤਲਬ ਅਗਰ ਬਿਜ਼ਨਸ ਕਰਨ ਜਾਵਾਂ ਤਾਂ ਉਹਦੇ ਅੰਦਰ ਦਿਲ ਨਹੀਂ ਲੱਗ ਸਕਦਾ ਨੌਕਰੀ ਮੇਰੇ ਤੋਂ ਹੋਣੀ ਨਹੀਂ ਕਿਉਂਕਿ ਤੁਸੀਂ ਉਹ ਯੂਨੀਵਰਸਿਟੀ ਦੀ ਪੋਲੀਟਿਕਸ ਦੀ ਇੱਕ ਸ਼ਿਖਰ ਵੇਖਦੇ ਹੋ ਠੀਕ ਹੈ ਉਸ ਤੋਂ ਬਾਅਦ ਲੱਗਦਾ ਯਾਰ ਵੀ ਹਾਲੇ ਵੀ ਮਤਲਬ ਹਰ ਵਾਰ ਬੰਦੇ ਨੂੰ ਲੱਗਦਾ ਯਾਰ ਇਸ ਤੋਂ ਅੱਗੇ ਜਿਵੇਂ ਕਾਲਜ ਦਾ ਪ੍ਰਧਾਨ ਬਣਨਾ ਹੁੰਦਾ ਸੀ ਵੀ ਇਹ ਤਾਂ ਮਤਲਬ ਅਸੀਂ ਰਾਜੇ ਬਣ ਗਏ ਯੂਨੀਵਰਸਿਟੀ ਦੀ ਬਾਦਸ਼ਾਹਤ ਲੱਗਦੀ ਹੁੰਦੀ ਸੀ ਅਤੇ ਉਹ ਇੱਕਦਮ ਜਦੋਂ ਖਤਮ ਹੁੰਦੀ ਆ ਤਾਂ ਉਸ ਤੋਂ ਬਾਅਦ ਬਿਲਕੁਲ ਤੁਸੀਂ ਰੰਕ 'ਤੇ ਆ ਜਾਂਦੇ ਹੋ ਰਾਜੇ ਤੋਂ ਰੰਕ ਆਉਣ 'ਚ ਟਾਈਮ ਨਹੀਂ ਲੱਗਦਾ ਮਤਲਬ ਜਦੋਂ ਕਾਲਜ ਦਾ ਸਮਾਂ ਖਤਮ ਹੋਇਆ ਯੂਨੀਵਰਸਿਟੀ ਦਾ ਸਮਾਂ ਖਤਮ ਹੋਇਆ ਹਾਂ ਉਹ ਯੂਨੀਵਰਸਿਟੀ ਦੀ ਚਾਰ ਦੀਵਾਰੀ 'ਚੋਂ ਜਿਵੇਂ ਤੁਸੀਂ ਬਾਹਰ ਨਿਕਲਦੇ ਹੋ ਨਾ ਤੁਹਾਨੂੰ ਸਮਝ ਆਉਂਦਾ ਵੀ ਦੁਨੀਆ ਕਿੰਨੀ ਵੱਡੀ ਆ ਕਿਉਂਕਿ ਉਹ ਯੂਨੀਵਰਸਿਟੀ 'ਚ ਤੁਸੀਂ ਅਲੱਗ ਦੁਨੀਆ ਹੁੰਦੀ ਮਤਲਬ ਅਲੱਗ ਕੀ ਬਾਦਸ਼ਾਹ ਹੀ ਹੁੰਦੇ ਹੋ ਤੁਸੀਂ ਮਤਲਬ ਉਹ ਤੁਹਾਡੀ ਮਤਲਬ ਇੱਕ ਰਿਆਸਤ ਹੈ ਤੁਹਾਡੀ ਮਤਲਬ ਜਿਹਨੂੰ ਆਪਾਂ ਜਿਹਨੂੰ ਹਰ ਬੰਦਾ ਉੱਥੇ ਬਾਦਸ਼ਾਹ ਵਾ ਯੂਨੀਵਰਸਿਟੀ 'ਚ ਉਹ ਆਪਣੇ ਆਪ ਦੇ ਵਿੱਚ ਮਤਲਬ ਉਹਦਾ ਇੱਕ ਆਪਣਾ ਉਹਨੂੰ ਲੱਗਦਾ ਵੀ ਮੈਂ ਕਿਸੇ ਦੀ ਮੈਨੂੰ ਪਰਵਾਹ ਨਹੀਂ ਉੱਥੇ ਉਹਦੀ ਮਤਲਬ ਸੁਪਨ ਜਿਹੜਾ ਸੁਪਨਾ ਉਹਦੇ ਸੱਜ ਰਹੇ ਹੁੰਦੇ ਆ ਉਹ ਸੋਚ ਰਿਹਾ ਹੁੰਦਾ ਬਾਹਰ ਜਾ ਕੇ ਮਤਲਬ ਮੈਂ ਤਾਂ ਬਸ ਫਿਰ ਰਿਐਲਿਟੀਜ਼ ਆਫ ਲਾਈਫ ਹਿੱਟ ਕਰਦੀ ਆ ਤੁਹਾਨੂੰ ਤੁਹਾਡੀ ਆਰਥਿਕ ਸਿਚੁਏਸ਼ਨ ਹਿੱਟ ਕਰਦੀ ਆ ਤੁਹਾਨੂੰ ਦੁਨੀਆ ਦੀ ਤੁਹਾਨੂੰ ਦੁਨੀਆਦਾਰੀ ਸਮਝ ਆਉਂਦੀ ਤੁਹਾਨੂੰ ਪਤਾ ਚੱਲਦਾ ਵੀ ਉਹ ਧੱਕਾ ਹੁੰਦਾ ਕੀ ਆ ਜਿਹੜੇ ਤੁਸੀਂ ਯੂਨੀਵਰਸਿਟੀ ਦੇ ਟਾਈਮ ਦੇ ਵਿੱਚ ਪੜ੍ਹਾਈ ਲਿਖਾਈ ਤੁਹਾਨੂੰ ਜਿਹੜੇ ਇੱਕ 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 ਨਾ ਬਬਲ ਜਿਹਾ ਹੁੰਦਾ ਬਰਸਟ ਹੋ ਜਾਂਦਾ ਔਰ ਤੁਸੀਂ ਜਦੋਂ ਬਾਹਰ ਨਿਕਲਦੇ ਜੇ ਫਿਰ ਉਹੀ ਮੈਂ ਤੁਹਾਨੂੰ ਤਾਂ ਕਿਹਾ ਧਕੇਲਿਆ ਗਿਆ ਕਿਉਂਕਿ ਜਦੋਂ ਯੂਨੀਵਰਸਿਟੀ ਤੋਂ ਪਹਿਲੀ ਇਲੈਕਸ਼ਨ ਹੋਈ ਫਿਰ ਦੂਜੀ ਹੋਈ ਮੈਂ ਤਕਰੀਬਨ 12 ਇਲੈਕਸ਼ਨਾਂ ਲੜੀਆਂ ਯੂਨੀਵਰਸਿਟੀ ਔਰ ਉਸ ਤੋਂ ਇਲਾਵਾ ਕੁਛ ਆਉਂਦਾ ਹੀ ਨਹੀਂ ਸੀ ਤੁਸੀਂ ਬਾਹਰ ਨਿਕਲਦੇ ਸੀ ਫਿਰ ਤੁਸੀਂ ਵਾਪਸ ਯੂਨੀਵਰਸਿਟੀ ਵੱਲ ਵੜ ਜਾਂਦੇ ਸੀ ਕਿਉਂਕਿ ਉੱਥੇ ਤੁਹਾਨੂੰ ਲੱਗਦਾ ਸੀ ਇੱਥੇ ਤਾਂ ਮੇਰੀ ਯਾਰ ਗੱਲ ਹੈਗੀ ਆ ਔਰ ਬਾਹਰ ਤੁਹਾਨੂੰ ਲੱਗਦਾ ਸੀ ਵੀ ਬੜਾ ਖਿੱਚਾ ਤਾਂ ਹੀ ਆ ਵੀ ਮੈਂ ਇੱਥੇ ਕਿੱਥੇ ਮਿੰਨਤਾਂ ਕਰਦਾ ਫਿਰਦਾ ਵਾਂ ਉੱਥੇ ਪੂਰੀ ਗੱਲ ਉਹ ਬਾਰ ਬਾਰ ਫਿਰ ਅਲਟੀਮੇਟਲੀ ਇੱਕ ਟਾਈਮ ਤੁਹਾਨੂੰ ਰਿਐਲਿਟੀ ਹਿੱਟ ਹੁੰਦੀ ਆ ਵੀ ਮੈਂ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਿਹਾ ਵੀ ਅਗਰ ਮੈਂ ਇੱਥੇ ਹੀ ਵੜਿਆ ਰਿਹਾ ਤਾਂ ਕੱਲ੍ਹ ਨੂੰ ਮੈਨੂੰ ਕੁਛ ਇੱਥੋਂ ਮਤਲਬ ਮੈਂ ਆਪਣੇ ਆਪ ਦੀ ਨਜ਼ਰਾਂ 'ਚ ਡਿੱਗ ਜੂਗਾ ਫਿਰ ਤੁਸੀਂ ਫਿਰ ਔਖਾ ਕਦਮ ਫਿਰ ਤੁਸੀਂ ਜ਼ੀਰੋ ਤੋਂ ਸ਼ੁਰੂ ਹੁੰਦੇ ਹੋ ਔਰ ਮੈਂ ਅਗਰ ਆਪਣੀ ਜ਼ਿੰਦਗੀ 'ਚ ਵੇਖਾਂ ਤਾਂ ਜਿਵੇਂ ਕਿਉਂਕਿ ਇਹ ਟੋਪਿਕ ਉਹੋ ਜਿਹਾ ਤੁਸੀਂ ਜ਼ਿੰਦਗੀ ਬਾਰੇ ਜਾਣਨਾ ਚਾਹੁੰਦੇ ਹੋ ਰਾਜਨੀਤਿਕ ਬਾਰੇ ਮੈਂ ਬੜੀ ਵਾਰ ਇੱਕ ਜਗ੍ਹਾ ਪਹੁੰਚਿਆ ਫਿਰ ਮੈਂ ਥੱਲੇ ਡਿੱਗਿਆ ਮਤਲਬ ਐਨ ਥੱਲੇ ਤੱਕ ਫਿਰ ਉੱਥੋਂ ਦੁਬਾਰਾ ਉੱਠਣ ਦਾ ਇੱਕ ਸਫ਼ਰ ਸ਼ੁਰੂ ਕੀਤਾ ਹੁਣ ਜਿਵੇਂ ਇਲੈਕਸ਼ਨ ਵਾਲ ਸਭ ਨੂੰ ਲੱਗਦਾ ਹਾਰ ਗਏ ਹਾਂ ਲੇਕਿਨ ਸਾਨੂੰ ਹਾਰ ਨਹੀਂ ਲੱਗਦੀ ਕਿਉਂਕਿ ਇਹ ਚੀਜ਼ ਐਂ ਲੱਗਦਾ ਕੋਈ ਗੱਲ ਨਹੀਂ ਹੈ ਵੀ ਕਿਵਲੇ ਵੀ ਹੁੰਦਾ ਨਾ ਕਿ ਹਾਰ ਤੋਂ ਬਾਅਦ ਖਤਮ ਹੀ ਕਰ ਦਿੱਤਾ ਜਾਂਦਾ ਵੀ ਇਹ ਬੰਦਾ ਖਤਮ ਹੋ ਗਿਆ ਪਰ ਉਸ ਤੋਂ ਬਾਅਦ ਜਿਹੜੀ ਜੰਗ ਸ਼ੁਰੂ ਹੁੰਦੀ ਮੈਨੂੰ ਲੱਗਦਾ ਕਿ ਅਸਲ ਜ਼ਿੰਦਗੀ ਦਾ ਮਾਇਨਾ ਉਸ ਹੁੰਦੀ ਅਸਲ ਜੰਗ ਉਹੀ ਹੁੰਦੀ ਅਸਲ ਤੁਸੀਂ ਉਹ ਗੱਲ ਨਾ ਵੀ ਤੁਸੀਂ ਡਿੱਗਦੇ ਹੋ ਪਰ ਡਿੱਗਣ ਤੋਂ ਬਾਅਦ ਤੁਸੀਂ ਉੱਠਦੇ ਕਿਵੇਂ ਹੋ ਉਹ ਜ਼ਿਆਦਾ ਮੈਟਰ ਕਰਦਾ ਉਹ ਮੈਟਰ ਕਰਦਾ ਡਿੱਗਣਾ ਹਾਰਨਾ ਕੋਈ ਮੈਟਰ ਨਹੀਂ ਆ ਹਾਰ ਨੂੰ ਤੁਸੀਂ ਲੈਂਦੇ ਕਿਵੇਂ ਹੋ ਔਰ ਉਸ ਹਾਰ ਨੂੰ ਅੱਗੇ ਤੁਸੀਂ ਉਸ ਤੋਂ ਅੱਗੇ ਵੱਧਦੇ ਕਿਵੇਂ ਜ਼ਿੰਦਗੀ ਦਾ ਮਾਇਨਾ ਇਹੀ ਆ ਤੁਸੀਂ ਇੱਕ ਬੜਾ ਕਿਉਂਕਿ ਆਪਾਂ ਸਿੱਧਾ ਯੂਨੀਵਰਸਿਟੀ ਵਾਲੇ ਪਾਸੇ ਨੂੰ ਵੱਧ ਗਏ ਅਸੀਂ ਥੋੜ੍ਹੀ ਜਿਹੀ ਜ਼ਿਕਰ ਵੀ ਕਰਨਾ ਸੀਗਾ ਕਿ ਬਚਪਨ ਤੁਹਾਡਾ ਕਿੱਥੇ ਬੀਤਿਆ ਹੈਗਾ ਅਤੇ ਸਕੂਲਿੰਗ ਤੁਹਾਡੀ ਕਿੱਥੋਂ ਰੋਪੜ ਦੇ ਵਿੱਚ ਹੀ ਹੋਈ ਹੈ ਮੈਂ ਅਨੰਦਪੁਰ ਸਾਹਿਬ ਦੇ ਵਿੱਚ ਪਹਿਲਾਂ ਮੇਰਾ ਸਭ ਤੋਂ ਪਹਿਲਾ ਸਕੂਲ ਅਨੰਦਪੁਰ ਸਾਹਿਬ ਸੀਗਾ ਦਸ਼ਮੇਸ਼ ਅਕੈਡਮੀ ਮੇਰੇ ਦਾਦਾ ਜੀ ਉੱਥੋਂ ਦੇ ਮੇਰੇ ਗ੍ਰੈਂਡਫਾਦਰ ਉੱਥੋਂ ਦੇ ਫਾਊਂਡਰ ਡਾਇਰੈਕਟਰ ਪ੍ਰਿੰਸੀਪਲ ਸੀਗੇ ਔਰ ਉਹਨਾਂ ਨੇ ਮਤਲਬ ਕਿਉਂਕਿ ਹੁਣ ਤੁਸੀਂ ਸਿੱਖੋ ਸਕੂਲ ਦੇ ਵਿੱਚ ਜਦੋਂ ਗਿਆ ਤਾਂ ਦਾਦਾ ਜੀ ਤੁਹਾਡੇ ਉੱਥੋਂ ਦੇ ਪ੍ਰਿੰਸੀਪਲ ਡਾਇਰੈਕਟਰ ਹੋਣ ਅਤੇ ਫਿਰ ਇੱਕਦਮ ਉਸ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦਿੱਲੀ ਚਲੇ ਗਏ ਉਹਨਾਂ ਦੀ ਉੱਥੇ ਉੱਧਰ ਸ਼ਿਫਟ ਹੋ ਗਏ ਬੜੇ ਨਾਮ ਐਜੂਕੇਸ਼ਨ 'ਚ ਉਹਨਾਂ ਦਾ ਵੱਡਾ ਸੀ
ਉਹ ਨਾਮ ਐਡਾ ਵੱਡਾ ਸੀ ਔਰ ਅਸੀਂ ਕਦੀ ਸੋਚਿਆ ਨਹੀਂ ਸੀ ਬੜੀ ਯੰਗ ਏਜ ਵਿੱਚ ਉਹਨਾਂ ਦੀ ਡੈਥ ਮਤਲਬ 60 ਸਾਲ ਮਤਲਬ ਐਜੂਕੇਸ਼ਨ ਦੀ ਫੀਲਡ ਵਿੱਚ ਉਹਨਾਂ ਦਾ ਸਿਖਰ ਆਉਣਾ ਸੀਗਾ ਜਿਵੇਂ ਯੰਗ ਮੈਂ ਇਸ ਕਰਕੇ ਸ਼ਬਦ ਯੂਜ਼ ਕੀਤਾ ਵੀ ਐਜੂਕੇਸ਼ਨ ਦੇ ਹਿਸਾਬ ਦੇ ਨਾਲ ਉਹ ਉਹਨਾਂ ਨੇ ਹੁਣ ਮਤਲਬ ਇੱਕ ਪੜਾਅ ਆਉਣੇ ਸੀ ਔਰ ਸਾਡੇ ਵਾਸਤੇ ਬੜਾ ਮੇਰੇ ਵਰਗੇ ਵਾਸਤੇ ਬੜਾ ਵੱਡਾ ਬੈਨੀਫਿਟ ਹੋਣਾ ਸੀਗਾ ਕਿਉਂਕਿ ਐਜੂਕੇਸ਼ਨਿਸਟ ਸੀਗੇ ਔਰ ਸ਼ਾਇਦ ਸਾਡੀ ਜ਼ਿੰਦਗੀਆਂ ਦਾ ਮਾਇਨੇ ਹੋਰ ਹੁੰਦੇ ਪਰ ਇੱਕਦਮ ਫਾਦਰ ਸਾਹਿਬ ਦੇ ਉੱਤੇ ਜ਼ਿੰਮੇਵਾਰੀ ਪੈ ਜਾਂਦੀ ਹੈ ਫਾਦਰ ਸਾਹਿਬ ਉੱਥੋਂ ਫਿਰ ਚੰਡੀਗੜ੍ਹ ਆ ਜਾਂਦੇ ਵਾਪਸ ਤੁਹਾਡੇ ਫਾਦਰ ਇਕੱਲੇ ਬ੍ਰਦਰ ਨੇ ਜਾਂ ਨਹੀਂ ਮੇਰੇ ਤਾਇਆ ਜੀ ਉਹ ਆਰਮੀ 'ਚ ਸੀਗੇ ਲੇਕਿਨ ਉਹ ਆਰਮੀ 'ਚ ਹੋਣ ਕਰਕੇ ਉਹਨਾਂ ਦੀ ਪੋਸਟਿੰਗ ਬਾਹਰ ਰਹਿੰਦੀ ਸਾਰੇ ਨਿਊਕਲੀਅਰ ਫੈਮਲੀਆਂ ਸੀ ਜੁਆਇੰਟ ਫੈਮਲੀ ਨਹੀਂ ਸੀਗੀ ਕਿਉਂਕਿ ਉਹ ਆਪਣੇ ਨੌਕਰੀ ਪੇਸ਼ੇ ਵਾਲੇ ਬੰਦੇ ਸੀ ਨੌਕਰੀ ਪੇਸ਼ੇ ਵਾਲਿਆਂ ਦੀਆਂ ਸਾਂਝੇ ਪਰਿਵਾਰ ਉੱਥੇ ਹੁੰਦੇ ਜਿੱਥੇ ਵਾਈ ਦਾ ਹੀ ਇੱਕ ਸੋਰਸ ਆਫ ਇਨਕਮ ਲੇਕਿਨ ਕਿਉਂਕਿ ਇਹ ਸਾਰੇ ਨੌਕਰੀਆਂ 'ਚ ਕਰਦੇ ਸੀ ਇੱਕ ਮੇਰੇ ਭੂਆ ਜੀ ਆ ਅਤੇ ਐਂ ਮਦਰ ਹੋਣਾ ਦੇ ਵੀ ਪਾਸੋਂ ਉਹ ਵੀ 5 ਭੈਣ ਭਰਾ ਵਾ 2 ਮਾਮੇ ਆ 3 ਮਾਸੀਆਂ ਵਾ ਸੋ ਐਂ ਕਰਕੇ ਮਤਲਬ ਉਹਨਾਂ ਦੇ ਵੀ ਆਪਸ 'ਚ ਪਰ ਉਹਨਾਂ ਦਾ ਵੀ ਇੱਕ ਉਹਨਾਂ ਦਾ ਸਾਂਝਾ ਪਰਿਵਾਰ ਸੀਗਾ ਮਦਰ ਵਾਲੇ ਪਾਸੋਂ ਸਾਰਾ ਸਾਂਝਾ ਪਰਿਵਾਰ ਸੀ ਨਾਨਾ ਜੀ ਹੋਣੀ 4 ਭਰਾ ਸੀਗੇ 2 ਭੈਣਾਂ ਸੀਗੀਆਂ ਸੋ ਪਰ ਉਹਨਾਂ ਸਾਰਿਆਂ ਦਾ ਆਪਸੀ ਸਗੇ ਭੈਣ ਭਰਾਵਾਂ ਵਰਗਾ ਪਿਆਰ ਸੀ ਵੱਡਾ ਪਰਿਵਾਰ ਸੀ ਉਹਨਾਂ ਦਾ ਉਹਨਾਂ ਦਾ ਤੁਹਾਡੇ ਹੁਣ ਤੁਸੀਂ ਇਕੱਲੇ ਹੋ ਨਹੀਂ ਮੇਰੀ ਇੱਕ ਛੋਟੀ ਸਿਸਟਰ ਆ ਔਰ ਉਹ ਮੈਰਿਡ ਆ ਉਹ ਵੀ ਮੇਰੇ ਨਾਲ ਪੜ੍ਹਦੀ ਰਹੀ ਆ ਔਰ ਬੜਾ ਯੂਨੀਵਰਸਿਟੀ ਦੇ ਵਿੱਚ ਨਹੀਂ ਯੂਨੀਵਰਸਿਟੀ ਦੇ ਵਿੱਚ ਸ਼ਾਇਦ ਮੇਰੇ ਕਰਕੇ ਹੀ ਨਾ ਪੜ੍ਹੀ ਹੋਵੇ ਸੋ ਕਿਉਂਕਿ ਉਹ ਪੋਜੈਸਿਵ ਹੁੰਦੇ ਭਰਾ ਬੜੇ ਉਹ ਇੱਕ ਮੇਲ ਸ਼ੋਵਨਿਜ਼ਮ ਆਪਾਂ ਸ਼ਬਦ ਯੂਜ਼ ਕਰੀਦਾ ਭੈਣਾਂ ਪ੍ਰਤੀ ਖਾਸ ਤੌਰ 'ਤੇ ਆਪਣੇ ਸਮਾਜ ਦੇ ਵਿੱਚ ਵੀ ਮੁੰਡਾ ਭਾਵੇਂ ਮੈਂ ਭਾਵੇਂ ਮੁੰਡੇ ਕੁੜੀਆਂ ਦੇ ਕਾਲਜ ਪੜ੍ਹਾਂ ਪੜ੍ਹਾਉਂਦਾ ਸੀ ਨਹੀਂ ਨਹੀਂ ਭੈਣ ਜਿਹੜੀ ਆ ਉਹ ਨਹੀਂ ਪੜ੍ਹ ਸਕਦੀ ਐਵੇਂ ਉਹ ਕਿਸੇ ਮੁੰਡੇ ਨਾਲ ਗੱਲ ਨਹੀਂ ਕਰ ਸਕਦੀ ਮਤਲਬ ਇੱਕ ਜ਼ਿਆਦਾ ਪੋਜੈਸਿਵਨੈਸ ਸੀ ਉਹ ਥੋੜ੍ਹਾ ਜਿਹਾ ਯੂਨੀਵਰਸਿਟੀ ਕਰਕੇ ਥੋੜ੍ਹਾ ਹੋਰ ਜ਼ਿਆਦਾ ਮਤਲਬ ਉਹ ਵੱਧ ਗਿਆ ਹੋ ਜਾਣੀ ਵੱਧ ਗਿਆ ਹੋਊਗਾ ਵੀ ਲੈ ਦੱਸ ਗੱਲ ਨੂੰ ਕੋਈ ਇਹੋ ਜਿਹੀ ਕਿਉਂਕਿ ਆਪਣੇ ਸਮਾਜ ਦੇ ਵਿੱਚ ਇਹ ਗੱਲ ਤਾਂ ਹੁੰਦੀ ਸੀ ਅੱਜ ਦੇ ਸਮੇਂ 'ਚ ਬਹੁਤ ਬਦਲਾਵ ਆ ਆਪਣੀ ਮੇਰੀ ਸੋਚ 'ਚ ਵੀ ਬਦਲਾਵ ਆ ਇਸ ਚੀਜ਼ ਨੂੰ ਲੈ ਕੇ ਲੇਕਿਨ ਉਦੋਂ ਭੈਣ ਪ੍ਰਤੀ ਇਹ ਹੁੰਦਾ ਸੀ ਵੀ ਮਤਲਬ ਹੀ ਨਹੀਂ ਕਦੀ ਕਿਸੇ ਮੁੰਡੇ ਨਾਲ ਗੱਲ ਵੀ ਕਰਜੇ ਜਾਂ ਐਵੇਂ ਕਿਵੇਂ ਕਦੀ ਕੁਛ ਮਤਲਬ ਉਹ ਮਤਲਬ ਸੋਚ ਗਲਤ ਆ ਮੈਂ ਉਹਨੂੰ ਸੋਚ ਨੂੰ ਬਹੁਤੀ ਸਹੀ ਨਹੀਂ ਠਹਿਰਾਉਂਦਾ ਹਰੇਕ ਬੰਦੇ ਨੂੰ ਆਜ਼ਾਦੀ ਹੈਗੀ ਲੇਕਿਨ ਹੌਲੀ ਹੌਲੀ ਉਹ ਬਦਲਾਵ ਆਇਆ ਹੌਲੀ ਹੌਲੀ ਆਪਣੇ ਆਪ ਦੇ ਵਿੱਚ ਸਮਝਿਆ ਚੀਜ਼ਾਂ ਨੂੰ ਕੋਈ ਨੇਚਰ ਦਾ ਨਿਯਮ ਆ ਸੋ ਉਦੋਂ ਉਹ ਇੱਥੇ ਹੋਮ ਸਾਇੰਸ ਕਾਲਜ ਵਿੱਚ ਪੜ੍ਹਦੇ ਸੀਗੇ ਫਿਰ ਬਾਅਦ 'ਚ ਉਹਨਾਂ ਦੀ ਮੈਰਿਜ ਹੋ ਗਈ ਬੜੇ ਚੰਗੇ ਪਰਿਵਾਰ 'ਚ ਮੈਰਿਡ ਆ ਬੜਾ ਵਧੀਆ ਉਹ ਫੈਮਲੀ ਹੈਗੀ ਆ ਚੰਗੇ ਮਤਲਬ ਉੱਥੇ ਵੀ ਬਾਈ ਚਾਂਸ ਜਿਹੜੇ ਉਹਨਾਂ ਦੇ ਫਾਦਰ ਇਨ ਲਾਅ ਵਾ ਉਹ ਵੀ ਕਿਤੇ ਨਾ ਕਿਤੇ ਕਿਸੇ ਟਾਈਮ NSUI ਦੇ ਇੱਥੋਂ ਦੇ ਪ੍ਰਧਾਨ ਰਹੇ ਸੀ ਸੋ ਇੱਕ ਉਹ ਕਨੈਕਸ਼ਨ ਫਿਰ ਦੁਬਾਰਾ ਬੜਾ ਵਧੀਆ ਜੁੜਿਆ ਜਿਹੜੇ ਬ੍ਰਦਰ ਇਨ ਲਾਅ ਵਾ ਮੇਰੇ ਜਿਹੜੇ ਭਾਜੀ ਹੋਣੀ ਆ ਉਹ ਆਪਣੇ ਆਪ ਦੇ ਵਿੱਚ ਇੱਕ ਬੜੇ ਮਤਲਬ ਉਹ ਵੀ ਕਿਤੇ ਨਾ ਕਿਤੇ ਕਾਂਗਰਸ ਆਈਡੋਲੋਜੀ ਨਾਲ ਬੜੇ ਪ੍ਰਭਾਵਿਤ ਆ ਔਰ ਬੜਾ ਲਿਖਦੇ ਆ ਬੜਾ ਸਮਝਦੇ ਆ ਬਹੁਤ ਇਸ ਚੀਜ਼ ਨੂੰ ਪੜ੍ਹਦੇ ਆ ਔਰ ਕਈ ਵਾਰ ਬੜੀਆਂ ਵਧੀਆ ਡਿਸਕਸ਼ਨਸ ਉਹਨਾਂ ਵਿੱਚੋਂ ਨਿਕਲਦੀਆਂ ਵਾ ਉਹ ਬਾਹਰ ਰਹਿੰਦੇ ਆ ਖੈਰ ਇੰਗਲੈਂਡ ਵਿੱਚ ਲੇਕਿਨ ਕਾਫੀ ਜੁੜੇ ਹੋਏ ਆ ਪੰਜਾਬ ਦੇ ਨਾਲ ਤੁਸੀਂ ਕਿਉਂਕਿ ਵੱਖ ਵੱਖ ਦੌਰ ਵੱਖ ਵੱਖ ਪੜਾਅ ਆਉਂਦੇ ਨੇ ਜ਼ਿੰਦਗੀ ਦੇ ਵਿੱਚ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਯੂਨੀਵਰਸਿਟੀ ਦੇ ਵਿੱਚ ਇੱਕ ਆਪਣਾ ਪਨ ਲੱਗਦਾ ਸੀਗਾ ਆਪਣੀ ਕਿਉਂਕਿ ਖੁਸ਼ੀ ਹੁੰਦੀ ਹੈ ਉਸ ਥਾਂ 'ਤੇ ਜਾ ਕੇ ਬੰਦੇ ਨੂੰ ਪਰ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਇੱਕ ਵੱਡਾ ਟਰਨਿੰਗ ਪੁਆਇੰਟ ਆਉਂਦਾ ਜ਼ਿੰਦਗੀ ਦੇ ਵਿੱਚ ਉਹ ਟਰਨਿੰਗ ਪੁਆਇੰਟ ਤੁਹਾਡੇ ਲਈ ਕੀ ਸੀਗਾ ਕਿ ਯੂਨੀਵਰਸਿਟੀ ਤੋਂ ਬਾਹਰ ਆਉਣਾ ਉੱਥੋਂ ਬਾਅਦ ਆਣ ਕੇ ਦੁਬਾਰਾ ਪੋਲਿਟਿਕਸ ਦੇ ਵਿੱਚ ਆਪਣਾ ਦੇਖਣਾ ਅਗਰ ਮੈਂ ਕਹਾਂ ਨਾ ਜ਼ਿੰਦਗੀ ਦੇ ਵਿੱਚ ਬੜੇ ਪੁਆਇੰਟਸ ਇਹੋ ਜਿਹੇ ਆਏ ਜਿਨ੍ਹਾਂ ਨੇ ਹਰ ਵਾਰ ਮੋੜ ਨਵਾਂ ਲੈ ਕੇ ਦੇ ਦਿੱਤਾ ਕਾਲਜ ਦੇ ਵਿੱਚ ਮੇਰੇ ਕਾਗਜ਼ ਕੈਂਸਲ ਹੋ ਜਾਂਦੇ ਜਦੋਂ ਪ੍ਰਧਾਨਗੀ ਅਸੀਂ ਲੜਦੇ ਹਾਂ ਅੱਜ ਉਹ ਮੁੰਡਾ ਗੁਰਵੀਰ ਆ ਉੱਥੋਂ MLA ਲੜਿਆ BJP 'ਚੋਂ ਰਾਜਸਥਾਨ 'ਚੋਂ ਅੱਜ ਬੜਾ ਵਧੀਆ ਦੋਸਤ ਵੀ ਆ ਲੇਕਿਨ ਉਹ ਤੁਸੀਂ ਆਹਮਣੇ ਸਾਹਮਣੇ ਲੜ ਰਹੇ ਸੀ ਉਹਨੇ ਪਹਿਲੀ ਵਾਰ ਇੱਕ ਬੜਾ ਵੱਡਾ ਪੜਾਅ ਸੀ ਜਿੱਥੇ ਮੈਨੂੰ ਯਾਦ ਆ ਮੇਰੀ ਲੱਤਾਂ ਕੰਬ ਰਹੀਆਂ ਸੀ ਜਦੋਂ ਰਿਜ਼ਲਟ ਆ ਰਿਹਾ ਸੀ ਅਸੀਂ ਇੱਕ ਟੈਂਕੀਆਂ ਦੇ ਪਿੱਛੇ ਖੜ ਕੇ ਰਿਜ਼ਲਟ ਸੁਣ ਰਹੇ ਸੀ ਕਿਉਂਕਿ ਉਹ ਦੂਜੇ ਪਾਸੇ ਉਹ ਬਹੁਤ ਜਿੱਤਦੇ ਆ ਰਹੇ ਸੀ ਔਰ ਸਾਨੂੰ ਉਮੀਦ ਬੜੀ ਘੱਟ ਸੀ ਜਿੱਤਣ ਦੀ ਮਨਮੋਹਨ ਕਰਕੇ ਜਾਲਟਾ ਕਰਕੇ ਮੁੰਡਾ ਸੀ ਉਹ ਮੈਨੂੰ ਯਾਦ ਅੱਜ ਵੀ ਉਹ ਪਲ ਨਹੀਂ ਭੁੱਲਦੇ ਪਲ ਤੁਹਾਨੂੰ ਹਮੇਸ਼ਾ ਯਾਦ ਰਹਿੰਦੇ ਉਹਨੇ ਬੜੀ ਹਿੰਮਤ ਦਿੱਤੀ ਵੀ ਰਾਜਨੀਤੀ 'ਚ ਅਸੀਂ ਕੁਛ ਕਰ ਸਕਦੇ ਹਾਂ ਵੀ ਐਡੇ ਤਗੜੇ ਬੰਦੇ ਸੀਗੇ ਉਹ ਦੂਜੇ ਪਾਸੇ ਸਾਰਾ ਗਰੁੱਪ ਸੀ ਚੰਡੀਗੜ੍ਹ ਦੇ ਆਪਸੀ ਗਰੁੱਪ ਸੀ ਉਦੋਂ ਵਿੱਕੀ ਹੋਣੀ ਵੀ ਜਿਉਂਦੇ ਸੀ ਔਰ ਵਿੱਕੀ ਹੋਣੀ ਵੀ ਦੂਜੇ ਪਾਸੇ ਸੀ ਉਦੋਂ ਮੈਨੂੰ ਅੱਜ ਵੀ ਯਾਦ ਆ ਮਤਲਬ ਉਦੋਂ ਉੱਥੋਂ ਜਿੱਥੋਂ ਉਹਨਾਂ ਨਾਲ ਦੋਸਤੀਆਂ ਦੇ ਸਫ਼ਰ ਵੀ ਸ਼ੁਰੂ ਹੋਏ ਸਾਰਿਆਂ ਦੇ ਨਾਲ ਉਹ ਉੱਥੋਂ ਫਿਰ ਮਤਲਬ ਪਹਿਲਾ ਅਗਰ ਸਟੈਪ ਮੈਂ ਕਹਾਂ ਜਿੱਥੇ ਮੈਨੂੰ ਰਾਜਨੀਤੀ 'ਚ ਵਿਸ਼ਵਾਸ ਹੋਇਆ ਨਹੀਂ ਯਾਰ ਵੀ ਇਹ ਮੇਰੀ ਮੈਂ ਇਹਦੇ ਵਿੱਚ ਕੁਛ ਕਰ ਸਕਦਾ ਫਿਰ ਯੂਨੀਵਰਸਿਟੀ ਦੇ ਵਿੱਚ ਆਏ ਫਿਰ ਯੂਨੀਵਰਸਿਟੀ ਦੇ ਵਿੱਚ ਇੱਕ ਝਗੜਾ ਹੋ ਜਾਂਦਾ ਮੈਨੂੰ ਯਾਦ ਆ ਯੂਨੀਵਰਸਿਟੀ ਦੇ ਵਿੱਚ ਟੈਂਟ ਦੇ ਵਿੱਚ ਸਾਹਮਣੇ ਪੂਸੂ ਸੋਪੂ ਦੇ ਇਲੈਕਸ਼ਨ ਸੀ ਗੋਲਡੀ ਦੀ ਇਲੈਕਸ਼ਨ ਸੀਗੀ ਔਰ ਉਦੋਂ ਇੱਕ ਝਗੜਾ ਹੋ ਜਾਂਦਾ ਵਾ ਅਤੇ ਪੂਸੂ ਵਾਲੇ ਮੁੰਡੇ ਕਿਤੇ ਨਾ ਕਿਤੇ ਮਤਲਬ ਮੈਂ ਇਕੱਲਾ ਘਿਰ ਜਾਂਦਾ ਉੱਥੇ ਅਤੇ ਮੌਕੇ 'ਤੇ ਇੱਕ ਇੰਸਪੈਕਟਰ ਆ ਕੇ ਮੈਨੂੰ ਬਚਾ ਲੈਂਦਾ ਵਾ ਉਦੋਂ ਮਤਲਬ ਇੱਕਦਮ ਜਿਹੜੀ ਤੁਹਾਡੇ ਅੰਦਰ ਹੁੰਦੀ ਨਾ ਪਤਾ ਨਹੀਂ ਮੈਂ ਕੀ ਕਰ ਦੇਣਾ ਵਾ ਉੱਥੇ ਇੱਕਦਮ ਬੜਾ ਮੈਨੂੰ ਅੱਜ ਵੀ ਮੈਂ ਡਰ ਦੀ ਗੱਲ ਕਰਦਾ ਇਹ ਜਿਹੜੇ ਜਦੋਂ ਬੰਦਾ ਡਰਦਾ ਵਾ ਨਾ ਜਦੋਂ ਬੰਦਾ ਜਿੱਥੇ ਬੰਦੇ ਨੂੰ ਉਹ ਚੀਜ਼ਾਂ ਯਾਦ ਰਹਿ ਜਾਂਦੀਆਂ ਜਿਹੜੇ ਪਲ ਨੂੰ ਸਭ ਤੋਂ ਵੱਧ ਡਰ ਪਾਇਆ ਹੁੰਦਾ ਉਹਦੇ ਮਨ ਵਿੱਚ ਔਰ ਉੱਥੋਂ ਤੁਸੀਂ ਕਿਵੇਂ ਉੱਠਦੇ ਹੋ ਕਿਵੇਂ ਉੱਭਰਦੇ ਹੋ ਉਹੀ ਤੁਹਾਡੀ ਜ਼ਿੰਦਗੀ ਹੌਲੀ ਹੌਲੀ ਸ਼ੇਪ ਅਪ ਕਰਦੇ ਆ ਉਸ ਦਿਨ ਮੈਨੂੰ ਯਾਦ ਆ ਉਸ ਦਿਨ ਮੈਂ
उस तो बाद असी इलैक्शन हार जाते हैं, उस तो बाद अगली इलैक्शन गोल्डी जितता। यह उही लड़ाई सी जदों तुहाडा सिर पाड़ता? नहीं नहीं नहीं, उदों सिर उदों 60 फुट कोई नहीं वजी। अच्छा, उदों बचाव धक्के धुक्के वजे बस थोड़े बहुत। और उदों मैनूं याद आ अपना इत्थों MLA आने मोगे तो, वह भी उस लड़ाई के सके, और बड़े मतलब नामी चेहरे जिहड़े तुहाडे हुंदे, जटाणा बाई भी उत्थे ही खड़ा सीगा, ते सारे बड़े लोग उत्थे खड़े सीगे, लेकिन उत्थों कल्ले बाई चांस क्योंकि मैं टारगेट किया गया और कितने ना कितने उत्थे घेरिया इस तरीके दे नाल। पर मतलब मैं कहिंदा वी उहने मैनूं मतलब मैनूं उह पल भुलदे नहीं आ, क्योंकि वह पलों तो मैं मेरे जिंदगी दे सब तो नमोशी वाले पल हुंदे आ, लेकिन उन्हां पलों चों हौली हौली तुसीं उभरदे हो। फिर गोल्डी दी इलैक्शन आउंदी आ, गोह असीं उह इलैक्शन असीं हारदे आ, बहुत सारे दुखी हुंदे आ, फिर दोबारा 4-5 जाने इकट्ठे हो के, क्योंकि हार भी हो गई उपरों अपना की कहते तुसीं उत्थे इहो जिहा झगड़ा भी हो जाना, तो फिर उह पल चों निकलना और फिर अगली इलैक्शन जितते हैं असीं। उदों मैं कुछ मतलब कोई पार्टी दे विच मेरे को पोस्ट नहीं सी, और फिर तुसीं रियलाइज़ करते अच्छा यार गोल्डी जित गया, मैं भी यार इलैक्शन लड़दे हाँ या भी यार हाँ ऐ करते हैं। फिर मुल्तानी मेरा बहुत मतलब अज भी हाले कि अजक साढ़े थोड़े जे वह कह दो भी सियासी वखरे में है वह मुल्तानी कित ना कि थोड़ी राजनीति तो पर हट गया वा, लेकिन हाँ एक म्यूचुअल रिस्पैक्ट जरूर हैगी साड़ी आपस। टिल साहब जी आप यूनीवर्सिटी का दौर की गल करिए, थोड़ा जहा जिक्र करना शुरू किया कि बड़ी थिन लाइन होंगी है कि तुम गैंगस्टर बनना या किसी सही पास जाना है, तो वह थिन लाइन तुम्हें लगता की है, कौन ब्रेक कर दिता है, किस तरीके ब्रेक होंगी है, क्योंकि बड़ा डिसाइडिंग पीरियड होंगे बंदे का भी असी डायरेक्शन कि लैनी है, सही पास जाना, तुम्हें तो तुम्हारे मामा जी ने सही डायरेक्शन दिखा दी, जे ना होंगे शायद तुम भी किसी गलत रस्ते पै जाते। बहुत सारे नौजवान अच्छे देख रहे होने, क्योंकि बहुत सारे यूथ कांग्रेस की तुम नुमाइंदगी करते हो, तो आके गल करते होने, फोटो खिचाते होने, तुम पुछते होने, तो वह कि चीज़ सी जी तुम लगता कि इतने एक कदम जो गलत हो जाता तो तुम भी गलत पास जा सकते? देखो सब तो पहले तो मैं जिमें कहूँगा भी तुम मैं दसदा यूनीवर्सिटी के जो असं जाने ना, पहले तो कॉलेज मेरे स्कूल टाइम के बड़े चंगे दोस्त सके, सो कि ना कि सारे जिमें सनी होनी सके, औलख होनी है मुंडे बड़े मतलब साडा एक चंगा ग्रुप हुंदा सीगा, चंगे 26 खालसा कॉलेज के दोस्त हुंदे सीगे, होर मतलब दोस्त DAV कॉलेज काफ़ी जाने असी रल गए और चंगा मतलब एक ग्रुप बनिया। उन्हों ग्रुप की सोच बड़ी इंपोर्टेंट हुंदी है, कॉलेज वाली जिहड़ी दोस्ती हुंदी है ना वो तुहानू बड़ा कुछ बड़े पासे नू लै जांदी है, ते साडा थोड़ा जिहा लड़न पड़न वाला ग्रुप सीगा, असी थोड़ा लड़ते लुड़ते वाले पास ज़्यादा, क्योंकि बंदे मुंडे ज़्यादा हो जाते सके, फिर उत्थे कोई पुराने बैकग्राउंड वाले मुंडे होते, मुंडिया दलेरी भी बहुत होंगी है, एवं कही दलेर भी बहुत सी सारे मुंडे, पर उदों सिर्फ एक फर्क सीगा थोड़ा कृपाना तो डांगा तक गल्लां सीमित सीगियां, उदों आ असला इन्ना नहीं सी, क्योंकि असले दे विच फिर पुलिस भी बहुत सतर्क हो जाती, और जदों बंदे दे मतलब किसी गोली चल पे तो वह बड़ा वड्डा मसला बन जाता सी, लेकिन उदों इह नहीं सी। फिर हौली हौली मैं जिहड़ी तुहानूं गल थोड़ी जिही इस करके तुहानूं डिटेल च दस रहा ताकि गलू नौजवानों वास्ते बड़ी इंपोर्टेंट गल आ, वो 2 मिनट का लड़ाई झगड़ा ना तुहानू थोड़ी देर वास्ते तो एक स्टेटस जहा दे दिंदा, क्योंकि मुंडिया के अक्सर हुंदा वी मुंडिया जोर का काम बड़ा चलता वा, भलवाना भी तुसीं वेखोगे जिहड़ा बंदा शरीरक तौर पर तगड़ा वा उहदा भी कितना कितने बोलबाला हो जाता वा, और दुख की यह गल आ भी अपने पंजाब दे विच इंटलैक्चुअल जिहड़ी एक स्पेस आ वो बड़ी खाली आ, वो बंदा जिहड़ा इंटलैक्चुअल पड़ाकू जिहा वह पहली लाइन वाला वो इहदे पल्ले की आ, अपने मतलब पंजाबियों च एक फिदरत आ भी आ थोड़ा जिहा ना अग्रैसिव नेचर दे आ, और अग्रैशन जिहड़ा वा फिजिकली ज़्यादा अगर तुसीं कहोगे भी वह आंदा वा ज़्यादा उस हिसाब नाल, सो वह जिहड़ी एक फिजिकल अग्रैशन मुंडिया दे विच जोर जबरदस्ती सी। फिर यूनीवर्सिटी च आए उत्थे जिवें तुहानूं मैं दस्सिया भी मुल्तानी होनी साडे मतलब एक ग्रुप बणिया साडा सारिआं दा, बाई गोल्डी होनी आ सारे सीगे, होर मतलब बहुत साथी सीगे जिवें अनुराग सीगा मुंडा GCM चों, और खालसा चो रविताज हुंदा सीगा, मतलब ऐ करके प्रधान सारे जिन्ने सीगे सारे असी इकट्ठे हो गए, विक्की होनी आ गए उधरों, सो वह एक सोपू का एक चंगा ग्रुप बनया, और उत्थे सोपू पूसू का पुराना इतिहास चलता हुंदा सी, लेकिन वह कभी भी गैंगस्टरां वाले पासे नूं नहीं गए, भावें मान लो दयाल प्रताप रंधावे होनी सीगे, भावें कुलजीत सिंह नागरा सीगे, भावें उस तो बाद दयाल प्रताप रंधावा उस तो बाद मालविंदर कंग होनी आए, ठीक है राजू भजेठे होनी साढ़े सोपू विचों आए, 2 बंदियां दी डैथ हो गई हरवीर बाई दी साढ़े सोपू दे प्रधान सीगे और उन्हां दे साथी सीगे नाल, उत्थे मेरे ख्याल किरणवीर कंग जी दे और वडाली साहब का अपना इन्हों का पड़ियाला साहब का कोई मसला सीगा, तो उत्थे साढ़े सोपू वाले बंदियां दी पहली बार वाह गोली गोली चली, तो उत्थे डैथ भी होई, उदों पंजाब वाला जो सिस्टम जहाँ थोड़ा जा जाता सी, मैं इस करके तुहानूं डिटेल दस्सदा, तो इतिहास जिहड़ा सीगा यूनीवर्सिटी का कदी भी गैंगस्टरां वाले पासे नूं अज और अज भी नहीं हैगा,
अगर तुम ये कहो ना अगर यूनीवर्सिटी के गैंगस्टरिज्म नहीं ना लड़ाई झगड़ा होंगे मुंडे जिते हो उ लड़ाई झगड़ा भी होगा उत्थे लेकिन वो क्योंकि पढ़े लिखे मुंडे हो गए वो गल कि रुक जूगी होया कि हौली हौली यूनीवर्सिटी के जिते साढ़े तो भी गलतियां हुई जदों बहरले मुंडे आके एक तो यूनीवर्सिटी वाला क्राउड हों जो यूनीवर्सिटी के रहा वा सह कलैक्शन बहरों ग्रुप सदी के होंगे कितना कितने सब तो पहलों जिमें ग्रुपिज़म चलता हों जिमें मुक्सर वाले ग्रुप हों खन्ने वाला ग्रुप हों ठीक है भाऊआ का ग्रुप हों करके कुछ कई बार ग्रुप चलते आते पहलों समय तो भी आते लेकिन साढ़े टाइम के उत्ते थोड़ा जहा पता नहीं की योजा राम रौला चलिया हौली हौली ग्रुपिज़म के मुंडे जो बाहरों सदने शुरू कर दते उ जिन्हों यूनीवर्सिटी ना प्यार नहीं हों फिर वो जो यूनीवर्सिटी एडमिशन नहीं होंगे जिन्हों बंदे कितना कितने गंद पा देंगे ਉਹ ਜਦੋਂ ਤੁਹਾਡੇ ਜੇ ਤਾਂ ਤੁਹਾਡੀ ਯੂਨੀਵਰਸਿਟੀ 'ਚ ਐਡਮਿਸ਼ਨ ਆ ਫਿਰ ਤੁਸੀਂ ਸਹੀ ਰਹਿੰਦੇ ਹੋ ਜਿੱਥੇ ਕਾਲਜ ਤੁਸੀਂ ਰਹਿਣਾ ਵਾ ਉੱਥੇ ਤੁਸੀਂ ਸਹੀ ਰਹਿੰਦੇ ਹੋ ਥੋੜਾ ਡਰ ਹੁੰਦਾ ਕਿ ਹਾਂ ਕਿਉਂਕਿ ਉਹ ਤੁਹਾਡਾ ਐਕਸਪੈਲ ਨਾ ਕਰ ਦਿੱਤਾ ਜਾਵੇ ਤੁਹਾਡਾ ਉੱਥੇ ਤੁਹਾਨੂੰ ਪਤਾ ਫਿਊਚਰ ਖਰਾਬ ਹੋ ਸਕਦਾ ਤੁਹਾਡੇ ਟੀਚਰਾਂ ਨਾਲ ਪ੍ਰੇਮ ਪਿਆਰ ਆ ਤੁਹਾਨੂੰ ਉੱਥੇ ਬੱਚਿਆਂ ਦੇ ਵਿੱਚ ਵੀ ਤੁਹਾਡੀ ਇੱਕ ਸਿਸਟਮ ਬਣਦਾ ਸੋ ਜਦੋਂ ਬਾਹਰਲਾ ਐਲੀਮੈਂਟ ਥੋੜਾ ਜਿਹਾ ਯੂਨੀਵਰਸਿਟੀ ਆਇਆ ਉਹਦੇ ਵਿੱਚ ਭਾਵੇਂ ਪੋਲੀਟੀਕਲ ਪਾਰਟੀਆਂ ਨੇ ਸੱਦਿਆ ਭਾਵੇਂ ਆਪਣੇ ਆਪ ਆ ਗਏ ਕਿਉਂਕਿ ਯੂਨੀਵਰਸਿਟੀ ਇਕੱਲੇ ਚ ਇਲੈਕਸ਼ਨ ਹੁੰਦੇ ਸੀ ਸੋ ਇੱਕ ਬੜਾ ਸੈਂਟਰ ਪੁਆਇੰਟ ਬਣਦਾ ਸੀਗਾ ਉਸ ਤੋਂ ਬਾਅਦ ਹੋਇਆ ਕਿ ਥੋੜਾ ਜਿਹਾ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਅਸਲਾ ਜਿਹੜਾ ਸੀ ਪਿਸਤੌਲ ਆਉਣੇ ਸ਼ੁਰੂ ਹੋ ਗਏ ਨਸ਼ਾ ਵੀ ਆਇਆ ਪਿਸਤੌਲ ਵੀ ਆਇਆ ਪਹਿਲੋਂ ਜਿਹੜਾ ਸੀ ਪਹਿਲੋਂ ਵੀ ਮੁੰਡਿਆਂ ਕੋਲ ਅਸਲਾ ਹੁੰਦਾ ਸੀ ਲਾਇਸੈਂਸੀ ਹੁੰਦਾ ਸੀ ਕਿਸੇ ਕੋਲ ਨਹੀਂ ਹੁੰਦਾ ਸੀ ਕੁਛ ਇਹੋ ਜਿਹਾ ਮੁੰਡੇ ਆਪਣਾ ਰੱਖਦੇ ਸੀ ਲੇਕਿਨ ਹੌਲੀ ਹੌਲੀ ਇੱਕ ਕ੍ਰਿਮੀਨਲ ਐਲੀਮੈਂਟ ਹੁਣ ਮੈਂ ਨਾਮ ਲਊਂਗਾ ਤਾਂ ਫਿਰ ਉਹ ਫਿਰ ਕੰਟਰੋਵਰਸੀ ਬਣੂਗੀ ਕੁਛ ਤਿੰਨ ਚਾਰ ਬੰਦੇ ਇਹੋ ਜਿਹੇ ਆ ਗਏ ਜਿਨ੍ਹਾਂ ਨੇ ਉਹ ਇੱਕ ਕ੍ਰਿਮੀਨਲ ਐਲੀਮੈਂਟ ਉੱਥੇ ਪੈਦਾ ਕਰ ਦਿੱਤਾ ਉਹ ਜਿਹੜਾ ਇੱਕ ਆਹ ਟਾਈਮ ਹੁੰਦਾ ਨਾ ਜਦੋਂ ਆਪਾਂ ਕ੍ਰਾਈਮ ਔਰਗਨਾਈਜ਼ਡ ਕ੍ਰਾਈਮ ਔਰ ਇੱਕ ਵੈਸੇ ਲੜਾਈ ਝਗੜਾ ਇਹਦੇ ਵਿੱਚ ਫਰਕ ਆਪਾਂ ਨੂੰ ਕਰਨਾ ਚਾਹੀਦਾ ਕਦੇ ਵਾਰ ਕੋਈ ਲੜਾਈ ਆ ਮੁੰਡਿਆਂ 'ਚ ਲੜਾਈ ਹੋ ਜਾਂਦੀ ਠੀਕ ਆ ਕੋਈ ਹਰਜ ਨਹੀਂ ਹੈਗਾ ਮੁੰਡਿਆਂ ਨੇ ਜਿੱਥੇ ਹੋਣਾ ਕਿਤੇ ਨਾ ਕਿਤੇ ਲੜ ਨਹੀਂ ਹੋਣਾ ਚਾਹੀਦਾ ਬਟ ਹੋ ਜਾਂਦੀ ਪਰ ਜਦੋਂ ਤੁਸੀਂ ਔਰਗਨਾਈਜ਼ਡ ਕ੍ਰਾਈਮ ਵੱਲ ਜਾਂਦੇ ਹੋ ਉੱਥੇ ਫਿਰ ਸਾਰਾ ਪੰਗਾ ਪੈਂਦਾ ਔਰ ਜਦੋਂ ਤੁਸੀਂ ਇਹਨੂੰ ਪ੍ਰੋਫੈਸ਼ਨਲੀ ਤੁਸੀਂ ਮੰਨ ਲੈਂਦੇ ਬੇਸਿਕਲੀ ਅਸੀਂ ਆਪਣਾ ਪ੍ਰੋਫੈਸ਼ਨ ਇੱਕ ਇੱਥੇ ਸੰਸਕਾਰ ਵੀ ਕੰਮ ਆ ਜਾਂਦੇ ਇੱਥੇ ਤੁਹਾਡੀ ਪਰਵਰਿਸ਼ ਵੀ ਕੰਮ ਆ ਜਾਂਦੀ ਆ ਇੱਥੇ ਤੁਹਾਡੇ ਪਰਿਵਾਰਾਂ ਦੇ ਬੈਕਗਰਾਊਂਡ ਵੀ ਕੰਮ ਆ ਜਾਂਦੇ ਆ ਉਹ ਚੀਜ਼ਾਂ 'ਚ ਫਿਰ ਬੰਦਾ ਥੋੜ੍ਹਾ ਸ਼ਰਮਸਾਰ ਹੁੰਦਾ ਮੈਨੂੰ ਯਾਦ ਹੈ ਮੈਂ ਜਦੋਂ ਪਹਿਲੀ ਵਾਰ ਜੇਲ੍ਹ ਗਿਆ ਸੀਗਾ ਲੜਾਈ ਝਗੜੇ 'ਚ ਬੜੀ ਸ਼ਰਮ ਵਾਲੀ ਗੱਲ ਆਪ ਨੂੰ ਮਹਿਸੂਸ ਹੁੰਦੀ ਸੀ ਮੈਂ ਉਹ ਜ਼ਿਕਰ ਹੀ ਕਰਨ ਲੱਗਾ ਸੀ ਮੈਂ ਕਿਹਾ ਵੀ ਜੇਲ੍ਹ ਦਾ ਸਫ਼ਰ ਵੀ ਕਰਨਾ ਪਿਆ ਫਿਰ ਹਾਂ ਉਹ ਲੜਾਈ ਝਗੜੇ 'ਚ ਭਾਅ ਜੀ ਜੇਲ੍ਹ ਦਾ ਸਫ਼ਰ ਬਾਅਦ ਵਿੱਚ ਐਂ ਲੱਗਦਾ ਸੀ ਉਹਨੂੰ ਥੋੜ੍ਹਾ ਜਿਹਾ ਕਿਉਂਕਿ ਤਿੰਨ ਚਾਰ ਵਾਰ ਜਾ ਆਏ ਫਿਰ ਥੋੜ੍ਹਾ ਨੋਰਮਲ ਵੀ ਲੱਗਣ ਲੱਗ ਪਿਆ ਫਿਰ ਲੜਾਈ ਝਗੜੇ 'ਚ ਨੋਰਮਲ ਜਾਣਾ ਔਰ ਫਿਰ ਇਹ ਵੀ ਗੱਲ ਆ ਜੇਲ੍ਹ ਵਿੱਚ ਵੀ ਇੱਕ ਪਾਸੇ ਬੰਦਾ ਕੋਈ ਚਿੱਟੇ ਦੇ ਕੰਮ 'ਚ ਗਿਆ ਕੋਈ ਰੇਪ ਦੇ ਕੰਮ 'ਚ ਗਿਆ ਕੋਈ ਲੁੱਟ ਘਸੁੱਟ 'ਚ ਗਿਆ ਪਰ ਇੱਕ ਲੜਾਈ ਝਗੜੇ 'ਚ ਗਏ ਉਹ ਥੋੜ੍ਹਾ ਜਿਹਾ ਉਹਦੇ ਵਿੱਚ ਵੀ ਫਰਕ ਹੁੰਦਾ ਵਾ ਸੋ ਅਸੀਂ ਕੋਈ ਐ ਹਾਰਡਕੋਰ ਕ੍ਰਿਮੀਨਲ ਦੇ ਤੌਰ ਤੇ ਨਹੀਂ ਗਏ ਸੀ ਪਰਿਵਾਰ ਤੇ ਉੱਪਰ ਤਾਂ ਬੜਾ ਇੰਪੈਕਟ ਪੈਂਦਾ ਨਾ ਇਸ ਚੀਜ਼ ਦਾ ਕਿ ਮੁੰਡਾ ਤੁਹਾਡਾ ਜੇਲ੍ਹ ਜਾਇਆ ਜੀ ਆਲੇ ਦੁਆਲੇ ਦੇ ਗਵਾਂਢੀ ਵੀ ਕਈ ਵੇਲੇ ਟਿੱਚਰਾਂ ਮਾਰ ਜਾਂਦੇ ਸੈਂਟ ਤਾਂ ਮਾਰ ਹੀ ਜਾਂਦੇ ਕਿ ਮੁੰਡਾ ਤੁਹਾਡਾ ਜੇਲ੍ਹ ਗਿਆ ਰਿਸ਼ਤੇਦਾਰ ਵੀ ਮਾਰਦੇ ਬੜੀ ਤਕਲੀਫ ਹੁੰਦੀ ਸੀ ਸਾਰਿਆਂ ਨੂੰ ਟਿੱਚਰ ਮੁਖੌਲ ਤੁਹਾਨੂੰ ਪਤਾ ਰਿਸ਼ਤੇਦਾਰਾਂ 'ਚ ਆਪਸ ਤਾਂ ਚੱਲਦਾ ਹੀ ਹੁੰਦਾ ਟਿੱਚਰ ਵੀ ਚੱਲਦੀ ਆ ਟੌਂਚ ਵੀ ਚੱਲਦੇ ਆ ਸੋ ਅੱਜ ਵੀ ਮਤਲਬ ਮੈਂ ਤਾਂ ਹੀ ਮਾਂ ਪਿਓ ਦਾ ਇੰਨਾ ਰਿਣੀ ਆ ਵੀ ਉਹਨਾਂ ਨੇ ਮੇਰੇ ਕਰਕੇ ਬਹੁਤ ਸੁਣੀਆਂ ਵੀ ਕਈ ਰਿਸ਼ਤੇਦਾਰ ਸੀਗੇ ਜਿਹੜੇ ਸਪੋਰਟ ਕਰਦੇ ਸੀ ਵੀ ਨਹੀਂ ਕੋਈ ਗੱਲ ਨਹੀਂ ਉਹ ਥੋੜ੍ਹਾ ਜਿਹਾ ਵੀ ਚਲੋ ਮੁੰਡੇ ਨੂੰ ਹੌਲੀ ਹੌਲੀ ਕੱਢਦੇ ਇਸ ਚੀਜ਼ 'ਚੋਂ ਔਰ ਕਈਆਂ ਨੇ ਮਤਲਬ ਇੱਕ ਤਰ੍ਹਾਂ ਤੋਂ ਟੌਂਚ ਵੀ ਕਰਦੇ ਹੁੰਦੇ ਸੀ ਮੈਂ ਉਹੀ ਕਹਿੰਦਾ ਸਫ਼ਰ ਭਾਅ ਜੀ ਬੜਾ ਮਤਲਬ ਇਹੋ ਜਿਹਾ ਰਿਹਾ ਵਾ ਵੀ ਜਿਹਨੂੰ ਮੈਂ ਮਤਲਬ ਤੁਸੀਂ ਜਿਵੇਂ ਕਿਹਾ ਵੀ ਜਿਵੇਂ ਤੁਸੀਂ ਸ਼ੁਰੂ ਕੀਤੀ ਗੱਲ ਤੁਹਾਡੀ ਪਹਿਲੀ ਲਾਈਨ ਸੀ ਵੀ ਛੋਟੇ ਥੋੜ੍ਹੇ ਟਾਈਮ ਦੇ ਵਿੱਚ ਪਰ ਥੋੜ੍ਹਾ ਟਾਈਮ ਨਹੀਂ ਆ ਬਾਈ 20 ਸਾਲ ਹੋ ਗਏ 2002 ਤੋਂ ਲੈ ਕੇ 22 ਤੱਕ 20 ਸਾਲ ਦੀ ਰਾਜਨੀਤੀ ਸਟੂਡੈਂਟ ਪੋਲੀਟਿਕਸ ਯੂਥ ਪੋਲੀਟਿਕਸ ਹੈਗੀ ਆ ਕਈਆਂ ਦੇ ਸ਼ਾਇਦ ਟੋਟਲ ਇੰਨੀ ਨਹੀਂ ਹੁੰਦੀ ਕਈਆਂ ਨੇ ਸਟਾਰਟ ਹੀ ਲੇਟ ਕਰਦੇ ਆ ਆਪਣੇ ਕੰਮ ਕਰਾ ਸਾਨੂੰ ਇਸ ਤੋਂ ਇਲਾਵਾ ਕੁਛ ਅਸੀਂ ਕੀਤਾ ਹੀ ਨਹੀਂ ਅੱਜ ਤੱਕ ਜ਼ਿੰਦਗੀ ਨਹੀਂ ਮੈਂ ਇਸੇ ਕਰਕੇ ਉਹ ਛੋਟਾ ਸਾਹਿਬ ਇਸੇ ਕਰਕੇ ਕਿਉਂਕਿ ਹਲੇ ਤੁਸੀਂ ਯੂਥ ਕਾਂਗਰਸ ਅਗਰ ਵੈਸੇ ਕਹੋ ਤੇ ਵੈਸੇ ਹਲੇ ਤੁਸੀਂ ਐਮਐਲਏ ਵਾਲੇ ਪਾਸੇ ਜਾਣਾ ਹਲੇ ਉਹ ਵੀ ਹੁੰਦਾ ਕਿ ਬੰਦੇ ਦੀ ਇਹ ਵੀ ਚਾਹ ਹੁੰਦੀ ਕਿ ਮੈਂ ਕੈਬਨਿਟ ਮੰਤਰੀ ਬਣਨਾ ਪੰਜਾਬ ਦਾ ਮੁੱਖ ਮੰਤਰੀ ਬਣਨਾ ਇਹ ਕਿਉਂਕਿ ਇਹਦੇ ਵਿੱਚ ਪੋਲਿਟਿਕਸ ਦੇ ਵਿੱਚ ਇੱਕ ਵਾਰ ਮੇਰੀ ਸਿੱਧੂ ਸਾਹਿਬ ਨਾਲ ਗੱਲ ਹੋ ਰਹੀ ਸੀ ਤਾਂ ਉਹ ਕਹਿੰਦੇ ਸੀ ਕਿ ਕਹਿੰਦੇ ਕਿ ਜਿੱਤੋਂ ਇੱਛਾਵਾਂ ਨਹੀਂ ਹੈਗੀਆਂ ਪੋਲਿਟਿਕਸ ਦੇ ਵਿੱਚ ਉਹ ਪੋਲਿਟਿਕਸ 'ਚ ਆ ਨਹੀਂ ਸਕਦਾ ਕਿਉਂਕਿ ਤੁਸੀਂ ਇੱਕ ਵੱਡਾ ਟਾਰਗੇਟ ਲੈ ਕੇ ਚੱਲੋਗੇ ਤਾਂ ਹੀ ਪੋਲਿਟਿਕਸ ਦੇ ਵਿੱਚ ਬੰਦਾ ਅੱਗੇ ਵੱਧਦਾ ਹੈਗਾ ਮੈਂ ਭਾਅ ਜੀ ਸਹਿਮਤ ਨਹੀਂ ਇਸ ਗੱਲ ਨਾਲ ਇਹ ਪੋਲਿਟਿਕਸ ਜਿਹੜੀ ਆ ਨਾ ਇਹਦੇ ਵਿੱਚ ਇੱਛਾਵਾਂ ਨਾਲ ਤਾਂ ਵੈਸੇ ਕਿਸੇ ਨੂੰ ਨਹੀਂ ਕੁਛ ਮਿਲਦਾ ਜੇ 117 ਐਮਐਲਏ ਆ ਸਾਰੇ ਹੀ ਮੁੱਖ ਮੰਤਰੀ ਬਣਨਾ ਚਾਹੁੰਦੇ ਆ ਇੱਕ ਹੀ ਬਣਦਾ 18 ਹੀ ਕੈਬਨਿਟ ਮੰਤਰੀ ਬਣਨੇ ਆ 117 ਚੋਂ ਜੇ 17 ਚੋਂ ਜਿੱਤੇ ਸਾਰੇ ਹੀ ਕਹਿੰਦੇ ਮੈਨੂੰ ਬਣਾ ਦਿਓ ਔਰ ਉੱਥੇ ਚਰਨਜੀਤ ਚੰਨੀ ਨੂੰ ਜਿਹਨੇ ਕਦੀ ਸੋਚਿਆ ਨਹੀਂ ਸੀਗਾ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ
6 ਮਹੀਨੇ ਪਹਿਲਾਂ ਵੀ ਕੋਈ ਕਹਿੰਦਾ ਵੀ ਚਰਨਜੀਤ ਚੰਨੀ ਮੁੱਖ ਮੰਤਰੀ ਹੋਊਗਾ, ਕਿੰਨੇ ਮੰਨਣਾ ਸੀ? ਕੋਈ ਨਹੀਂ ਮੰਨਣਾ ਸੀ। ਸੋ ਇੱਛਾਵਾਂ ਬੰਦੇ ਦੀਆਂ ਇੱਕ ਹੱਦ ਤੱਕ ਸੀਮਤ ਆ, ਲੇਕਿਨ ਇਹ ਇੱਥੋਂ ਦੀਆਂ ਮੁਕੱਦਰ, ਬਿਲਕੁਲ ਮੁਕੱਦਰ ਆ, ਰਾਜਨੀਤੀ ਮੁਕੱਦਰ ਆ। ਆ ਭਗਵੰਤ ਮਾਨ ਨੇ ਸੋਚਿਆ ਸੀ 2012 'ਚ ਰਾਜਨੀਤੀ 'ਚ ਪਹਿਲੀ ਇਲੈਕਸ਼ਨ ਲੜਦੇ ਆ, ਅਤੇ ਅੱਜ 22 ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਆ। ਤਾਂ ਇੱਥੇ ਤ੍ਰਿਪਤ ਬਾਜਵਾ ਜੀ ਸਾਨੂੰ 1977 ਦੀ ਇਲੈਕਸ਼ਨ ਲੜ ਰਹੇ ਆ। ਤ੍ਰਿਪਤ ਬਾਜਵਾ ਜੀ ਦਾ ਤੁਸੀਂ ਸਫ਼ਰ ਵੇਖ ਲਓ, ਲਾਲ ਸਿੰਘ ਜੀ ਦਾ ਸਫ਼ਰ ਵੇਖ ਲਓ, ਮਤਲਬ ਐਂ ਹੀ ਤੁਸੀਂ ਆਪਣਾ ਅਕਾਲੀ ਦਲ ਦੇ ਵਿੱਚ ਢੀਂਸਾ ਸਾਹਿਬ ਦਾ ਸਫ਼ਰ ਵੇਖ ਲਓ, ਤੁਸੀਂ ਵਡਾਲਾ ਸਾਹਿਬ ਦਾ ਸਫ਼ਰ ਵੇਖ ਲਓ। ਮੈਂ ਤੁਹਾਨੂੰ ਵੱਡੇ ਵੱਡੇ ਨਾਮ ਇਸ ਕਰਕੇ ਲੈ ਰਿਹਾ ਜਿਹੜੇ 5-5, 6-6 ਵਾਰ ਪੀੜ੍ਹੀ ਦਰ ਪੀੜ੍ਹੀ ਇਲੈਕਸ਼ਨ ਲੜ ਰਹੇ ਹੋ ਗਏ। ਮਤਲਬ ਅਗਰ ਤੁਸੀਂ ਐਕਸਪੀਰੀਅੰਸ ਦੇ ਵਿੱਚ ਕਹੋ ਤਾਂ ਭਗਵੰਤ ਮਾਨ ਹੁਣੀ ਆਏ, 2 MP ਦੀ ਇਲੈਕਸ਼ਨ ਆ, ਨਾ ਕੁਛ ਮਤਲਬ ਲੱਗਾ, ਨਾ ਕੋਈ ਧਰਨਾ, ਨਾ ਕੋਈ ਮੁਜ਼ਾਹਰਾ, ਨਾ ਕੋਈ ਮੋਰਚਾ, ਅਤੇ ਅੱਜ ਪੰਜਾਬ ਦਾ ਬੇਤਾਜ ਬਾਦਸ਼ਾਹ ਮਹਾਰਾਜਾ, ਮਤਲਬ ਕੈਪਟਨ ਅਮਰਿੰਦਰ ਸਿੰਘ ਦੀ ਜਗ੍ਹਾ ਅੱਜ ਭਗਵੰਤ ਸਿੰਘ ਮਾਨ 5 ਸਾਲ ਦੇ ਮੁੱਖ ਮੰਤਰੀ ਆ। ਅੱਜ ਨੇ MLA ਸੀ 92, ਇਹਨਾਂ ਨੇ ਵੀ ਕਦੇ ਸੋਚਿਆ? ਮੈਂ ਕਹਿੰਦਾ ਇਹਨਾਂ ਨੇ ਸਰਪੰਚ ਨਹੀਂ ਲੜੀ ਹੈਗੀ, ਕੋਈ ਸਰਪੰਚ ਹੀ ਛੱਡੋ, ਕਾਂਗਰਸ ਦੇ ਵਿੱਚ ਕਈਆਂ ਨੂੰ ਕੌਂਸਲਰ ਦੀ ਟਿਕਟਾਂ ਨਹੀਂ ਮਿਲੀਆਂ, ਕਈਆਂ ਨੂੰ ਮਤਲਬ ਜੋ ਚਾਹੁੰਦੇ ਸੀ ਇੱਛਾਵਾਂ ਸੀਗੀਆਂ ਨਾ, ਪਰ ਨਹੀਂ ਮਿਲੀਆਂ। ਲੇਕਿਨ ਇੱਕਦਮ ਇੱਕ ਸਕੋਪ ਆਇਆ, ਅੱਜ 92 ਤੇ 92 MLA ਆ, ਅਤੇ ਜਿਹੜੇ ਫਾਰਮਰ CM ਆ, ਮਤਲਬ 4-4 ਵਾਰ ਵਾਲੇ MLA ਆ, ਉਹ ਜ਼ਮਾਨਤਾਂ ਜ਼ਬਤ ਕਰਕੇ ਬਹਿ ਗਏ। ਟਿਲੋ ਸਾਹਿਬ, ਜਦੋਂ ਤੁਹਾਡੇ ਸਫ਼ਰ ਦੀ ਅਸੀਂ ਗੱਲ ਕਰੀਏ, ਫਿਰ ਪੋਲੀਟੀਕਲ ਪਾਸੇ ਕਹਿੰਦੇ ਨਹੀਂ ਹੁੰਦੇ ਕਿ ਕੋਈ ਨਾ ਕੋਈ ਲਿਆਉਣ ਵਾਲਾ ਹੁੰਦਾ? ਤੁਸੀਂ ਥੋੜ੍ਹਾ ਥੋੜ੍ਹਾ ਜ਼ਿਕਰ ਕਰ ਰਹੇ ਸੀ ਕਿ ਮਾਮਾ ਜੀ ਨੇ ਡਾਇਰੈਕਸ਼ਨ ਦਿੱਤੀ, ਹੋਰ ਬੰਦਿਆਂ ਨੇ ਸਾਥ ਦਿੱਤਾ, ਜਿਹੜੇ ਦੋਸਤ ਸੀਗੇ, ਯਾਰ ਦੋਸਤ ਸੀਗੇ, ਉਹਨਾਂ ਨੇ ਫਾਈਨੈਂਸ਼ੀਅਲ ਮਦਦ ਕੀਤੀ ਤੁਹਾਡੀ, ਪਰ ਪੋਲੀਟੀਕਲ ਗੁਰੂ ਕਿਹਨੂੰ ਮੰਨਦੇ ਹੋ? ਕਿ ਇਹਦੇ ਜ਼ਰੀਏ ਤੁਹਾਡਾ ਪੋਲੀਟਿਕਸ ਜਿਹੜੀ ਆ, ਐਕਟਿਵ ਪੋਲੀਟਿਕਸ ਆ, ਉਹਦੇ ਪਾਸੇ ਆਉਣਾ ਹੋਇਆ ਤੁਹਾਡਾ? ਭਾਈ ਸਵਾਲ ਬੜਾ ਔਖਾ ਜਿਹਾ, ਮੈਨੂੰ ਆਪ ਨੂੰ ਨਹੀਂ ਪਤਾ, ਸ਼ਾਇਦ ਮੈਂ ਕਦੀ ਸੋਚਿਆ ਨਹੀਂ ਇੰਨਾ ਕਿ ਮੈਂ ਕਿਵੇਂ ਐਵੇਂ ਡਿੱਗਦਾ ਢਹਿੰਦਾ, ਮਤਲਬ ਕਿਉਂਕਿ ਵੇਖੋ ਨਾ, ਮੈਂ ਤੁਹਾਨੂੰ ਕਹਿ ਰਿਹਾ ਮੈਂ ਪਾਰਟੀ 'ਚੋਂ ਸਸਪੈਂਡ ਵੀ MLA ਦੀ ਜਿਹੜੀ ਕੁਰਸੀ ਹੁੰਦੀ ਹੈ ਨਾ, ਉਹਦੇ ਵੱਲੋਂ ਜਿਹੜੀ ਟਿਕਟ ਮਿਲਣੀ ਹੁੰਦੀ ਹੈ, ਜੇ ਚੋਣ ਲੜਨੀ ਵੀ ਅਸੀਂ ਟਿਕਟ ਮਿਲਣੀ ਹੈ, ਉਹ ਟਿਕਟ ਮਿਲਣ ਦੇ ਪਿੱਛੇ ਵੀ ਬਹੁਤ ਸਾਰੀ ਖੇਡ ਹੁੰਦੀ ਹੈ ਕਈ ਵਾਰ, ਅਤੇ ਉਹ ਜਿਹੜਾ ਬੰਦਾ ਦਵਾ ਜਾਵੇ ਵੀ ਹਾਂ ਵੀ ਆਹ ਬੰਦੇ ਨੂੰ ਦੇ ਦਿਓ ਮੌਕਾ ਇੱਕ ਵਾਰੀ ਲੜ ਲੈਣ ਦਿਓ ਚੋਣ, ਕਹਿੰਦੇ ਨੇ ਕਿ ਉਹ ਹੀ ਬਣ ਜਾਂਦਾ। ਅਗਰ ਮੈਂ ਕਾਂਗਰਸ ਪਾਰਟੀ 'ਚ ਧੰਨਵਾਦ ਕਰਨਾ ਚਾਹਾਂ, ਅਤੇ ਮਤਲਬ ਜਿਨ੍ਹਾਂ ਨੇ ਮੇਰੀ ਪੈਰ ਪੈਰ ਦੇ ਉੱਤੇ ਮਦਦ ਕੀਤੀ ਆ, ਉਹਦੇ ਵਿੱਚ ਓਬਵੀਅਸਲੀ ਰਾਹੁਲ ਗਾਂਧੀ ਜੀ ਨੇ, ਜਿਨ੍ਹਾਂ ਨੇ ਮੈਂ ਜੁਆਇਨ ਕਰਾਇਆ ਸੀ ਸਭ ਤੋਂ ਪਹਿਲਾਂ ਮੈਂ ਕਾਂਗਰਸ 'ਚ ਕਿਸੇ ਹੋਰ ਨੂੰ ਜਾਣਦਾ ਨਹੀਂ ਸੀ, ਗੋਬਿੰਦ ਸੀ, ਗੋਬਿੰਦ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਬਹੁਤ ਅਟੈਚ ਸੀ, ਅਤੇ ਉਹਦੇ ਥਰੂ ਅਸੀਂ ਕੈਪਟਨ ਸਾਹਿਬ ਨੂੰ ਜਾਣਦੇ ਸੀਗੇ। ਸੋ ਅਗਰ ਤੁਸੀਂ ਗੱਲ ਕਰੋ ਤਾਂ ਸਭ ਤੋਂ ਉੱਪਰ ਰਾਹੁਲ ਗਾਂਧੀ ਜੀ ਤੋਂ ਜੁਆਇਨ ਕਰਾਉਂਦੇ ਆ, ਫਿਰ ਉਸ ਤੋਂ ਬਾਅਦ ਅੱਜ ਦੇ ਸਮੇਂ 'ਚ ਬਹੁਤ ਬਹੁਤ ਨਾਮ ਆ। ਮੈਂ ਤੁਹਾਨੂੰ ਇਹ ਕਹਿੰਦਾ ਵੀ ਅਗਰ ਮੈਂ ਇੱਕ ਬੰਦੇ ਦਾ ਕਹੂੰਗਾ ਤਾਂ ਉਹਨੂੰ ਲੱਗੂਗਾ ਵੀ ਯਾਰ ਮੈਨੂੰ ਨਹੀਂ ਯਾਦ ਰੱਖਿਆ, ਮੇਰੇ ਪਹਿਲੇ NSUI ਦੇ ਪ੍ਰਧਾਨ ਸੀ ਰੋਹਿਤ ਚੌਧਰੀ, ਉਹਨਾਂ ਦਾ ਬੜਾ ਮਤਲਬ ਮਦਦ ਰਹੀ ਆ। ਉਸ ਤੋਂ ਬਾਅਦ ਅਗਰ ਅੱਗੇ ਮੈਂ ਹੌਲੀ ਜਿਹੀ ਚੱਲਦਾ, ਫਿਰ ਕ੍ਰਿਸ਼ਨਾ ਐਲਵਰੂ ਜੀ ਅੱਜ ਵੀ ਸਾਡੇ ਇੰਚਾਰਜ ਆ, ਉਹਨਾਂ ਨੇ ਬੜਾ ਮਤਲਬ ਔਖੇ ਟਾਈਮ ਦੇ ਵਿੱਚ, ਉਹ ਵੀ ਇੱਕ ਮੈਂ ਕਹਿੰਦਾ ਨਾ ਅਗਰ ਡਾਇਰੈਕਸ਼ਨ ਦੀ ਗੱਲ ਕਰਨ, ਅਤੇ ਉਹਨਾਂ ਨੇ ਕਦੀ ਤੁਹਾਨੂੰ ਨਾ ਤਾਂ ਕਦੀ ਉਹਨਾਂ ਨੇ ਜਿਤਾਇਆ, ਬੜੇ ਬੰਦਿਆਂ ਦੀ ਉਹਨਾਂ ਨੇ ਪੰਜਾਬ 'ਚ ਮਦਦ ਕੀਤੀ ਆ, ਭਾਵੇਂ ਉਹ ਦਲਵੀਰ ਸਿੰਘ ਗੋਲਡੀ ਹੋਣ, ਮਤਲਬ ਉਹਨਾਂ ਨੂੰ ਘਰੇ ਬੈਠੇ ਟਿਕਟ ਮਿਲੀ ਸੀ ਉਹ ਕ੍ਰਿਸ਼ਨਾ ਜੀ ਦੀ, ਮਤਲਬ ਮੈਂ ਕਹੂੰਗਾ ਵੀ ਸਾਨੂੰ ਜੋ ਲੱਗਦਾ ਵਾ ਵੀ ਉਹਨਾਂ ਦਾ ਉਹ ਰਿਹਾ। ਫਿਰ ਆਹ ਮੈਂ ਤੁਹਾਨੂੰ ਤੁਹਾਡੇ ਦਿੱਲੀ ਵਾਲੇ ਕਹਿ ਰਿਹਾ, ਹਰੀਸ਼ ਚੌਧਰੀ ਜੀ ਆ, ਉਹਨਾਂ ਨੇ ਵੀ ਬਤੌਰ ਮਤਲਬ ਉਹ ਜਾਣਦੇ ਨਹੀਂ ਹੁੰਦੇ ਸੀ, ਉਹ ਵੀ ਵੇਖਦੇ ਸੀ ਵੀ ਇਹਨਾਂ 'ਚ ਕਿੰਨਾ ਕੁ ਦਮ ਆ, ਉਹ ਵੀ ਦੇਖਦੇ ਸੀ ਦੇਖਦੇ ਕਿੰਨਾ ਕੁ ਫੁਦਕਦੇ ਆ, ਫਿਰ ਉਹ ਐਂ ਚੈੱਕ ਜਿਹਾ ਕਰਦੇ ਰਹਿੰਦੇ ਸੀ, ਲੇਕਿਨ ਉਹਨਾਂ ਨੇ ਵੀ ਫਿਰ ਮਦਦ ਕੀਤੀ। ਫਿਰ ਅਗਰ ਪੰਜਾਬ ਦੇ ਵਿੱਚ ਕਹਾਂ ਤਾਂ ਸਭ ਮਤਲਬ ਕੈਪਟਨ ਅਮਰਿੰਦਰ ਸਿੰਘ ਜੀ ਨੇ ਮੇਰੀ ਬਹੁਤ ਮਦਦ ਕੀਤੀ, ਮਤਲਬ ਮੈਂ ਉਹਨਾਂ ਦਾ ਧੰਨਵਾਦੀ ਹਾਂ। ਹਾਲੇ ਇਹਦਾ ਮਤਲਬ ਇਹ ਨਾ ਸਮਝ ਲੈਣ ਵੀ ਮੈਂ BJP ਜਾਣਾ ਜਾਂ ਇਹੋ ਜਿਹੀ ਗੱਲਾਂ ਲੋਕੀ ਸਮਝ ਲੈਂਦੇ ਆ, ਲੇਕਿਨ ਉਹਨਾਂ ਦਾ ਸਤਿਕਾਰ ਹਮੇਸ਼ਾ ਰਹੂਗਾ, ਉਹਨਾਂ ਨੇ ਬੜੀ ਮਦਦ ਕੀਤੀ ਔਰ ਉਹ ਮਦਦ ਹਮੇਸ਼ਾ ਕਰਦੇ ਰਹੇ। ਲੋਕੀ ਕਹਿੰਦੇ ਵੀ ਅਗਰ ਮਦਦ ਕੀਤੀ ਸੀ ਪਰ ਅਸੀਂ ਚਮਚੇ ਨਹੀਂ ਸੀ, ਲੱਤਾਂ ਖਿੱਚਣ ਵਾਲੇ ਵੀ ਬਹੁਤ ਰਹੇ। ਕੈਪਟਨ ਸਾਹਿਬ ਨੇ ਵੀ ਕਈ ਵਾਰ ਖਿੱਚਦੀਆਂ ਸੀ ਹੌਲੀ ਜੀ, ਮਤਲਬ ਥੋੜ੍ਹੀ ਮਦਦ ਥੋੜ੍ਹੀ ਜਿਹੀ ਚੜਾ ਕੇ ਫਿਰ ਹੌਲੀ ਜੀ ਵੱਢ ਦਿੰਦੇ ਹੁੰਦੇ ਸੀ, ਥੋੜ੍ਹਾ ਜਿਹਾ ਵੀ ਇਹਨੂੰ ਥੋੜ੍ਹਾ ਸੈੱਟ ਜਿਹਾ ਰੱਖੀਏ। ਸੋ ਕੈਪਟਨ ਸਾਹਿਬ ਵੀ ਕਈ ਵਾਰ ਮਤਲਬ ਜਿਵੇਂ ਹਲਕੇ 'ਚ ਤੰਗ ਪਰੇਸ਼ਾਨ ਬੜੇ ਹੋਏ ਆ, ਉਹ ਕੈਪਟਨ ਸਾਹਿਬ ਦੇ ਹੁੰਦੇ ਹੋਏ ਲੱਗਦਾ ਸੀ ਯਾਰ ਕੈਪਟਨ ਸਾਹਿਬ ਦੇ ਹੁੰਦੇ ਹੋਏ ਤੰਗ ਪਰੇਸ਼ਾਨ ਕਿਵੇਂ। ਅੰਬਿਕਾ ਸੋਨੀ ਜੀ ਨੇ ਬਹੁਤ ਮਦਦ ਕੀਤੀ, ਬਹੁਤ ਜ਼ਿਆਦਾ ਮਦਦ ਕੀਤੀ ਅੰਬਿਕਾ ਜੀ ਨੇ, ਔਰ ਮਤਲਬ ਫਿਰ ਮੇਰੀ ਕਈ ਵਾਰ ਨਾਰਾਜ਼ਗੀਆਂ ਵੀ ਹੋ ਜਾਂਦੀਆਂ, ਮਤਲਬ ਇੱਕ ਮੇਰੀ ਇਹ ਨੇਚਰ ਕਹਿ ਲਓ ਮੇਰੀ ਵੀ ਆਪਦੀ ਇਹ ਲੱਗਦਾ, ਲੀਡਰਾਂ ਨੂੰ ਕਈ ਵਾਰ ਇਹ ਲੱਗਦਾ ਵੀ ਬਸ ਮਤਲਬ ਅਸੀਂ ਇਹਨਾਂ ਨੂੰ ਅਗਰ ਇਹਨਾਂ ਦੇ ਨਾਲ ਲੱਗ ਗਏ ਹਾਂ ਤਾਂ ਬਸ ਹੁਣੇ ਮੇਰੇ ਉਹ ਬਣ ਜਾਣ। ਮੇਰੇ ਤੋਂ ਕਈ ਵਾਰ ਨਾ ਮੇਰੇ ਤੋਂ ਬਸ ਮੇਰੀ ਇੱਕ ਇਹ ਪ੍ਰੋਬਲਮ, ਮੈਂ ਪਿੱਠੂ ਨਹੀਂ ਬਣ ਸਕਦਾ ਕਿਸੇ ਦਾ, ਮੈਂ ਉਹਨਾਂ ਦੀ ਸਤਿਕਾਰ ਕਰੂੰਗਾ, ਹਰੇਕ ਦਾ ਇੱਜ਼ਤ ਕਰੂੰਗਾ, ਲੇਕਿਨ ਮੈਂ ਕਿਸੇ ਦਾ ਪਿੱਠੂ ਔਰ ਕਿਸੇ ਦਾ ਚਮਚਾ ਨਹੀਂ ਬਣਨਾ ਚਾਹੁੰਦਾ। ਮੈਂ ਮਤਲਬ ਇਹ ਮੇਰੀ ਇੱਕ ਯੂਨੀਵਰਸਿਟੀ ਦੀ ਦੇਣ ਕਹਿ ਲਓ ਜਾਂ ਇਹ ਕਹਿ ਲਓ ਵੀ ਮੇਰੇ ਤੋਂ ਚਮਚਾਗਿਰੀ ਨਹੀਂ ਹੁੰਦੀ, ਕਿਉਂਕਿ ਪੰਜਾਬੀਆਂ ਦਾ ਸੁਭਾਅ ਆ ਵੈਸੇ ਆਪਣੇ ਸੁਭਾਅ ਦੇ ਵਿੱਚ, ਹੁਣ ਕਈ ਬੰਦੇ ਸ਼ਾਮਿਲ ਹੋ ਗਏ ਉਦਾਂ, ਪਰ ਪੰਜਾਬੀਆਂ ਦਾ ਸੁਭਾਅ ਸ਼ੁਰੂ ਤੋਂ ਇਹ ਰਿਹਾ ਕਿ ਕੰਮ ਕਰਦੇ ਆਪਣੇ ਅਤੇ ਕੰਮ ਦਾ ਹੀ ਉਹ ਕਹਿੰਦੇ ਵੀ ਸਾਡੇ ਦੀ ਵੈਲਿਊ ਪਵੇ, ਅਸੀਂ ਚਮਚਾਗਿਰੀ ਨਹੀਂ ਕਰ ਸਕਦੇ, ਨਾ ਸਾਡੇ ਤੋਂ ਹੋਣੀ ਹੈਗੀ ਹੈ।
ਹੁਣ ਭਾਜੀ ਇਹੀ ਜਿਵੇਂ ਤੁਸੀਂ ਗੱਲ ਕਰਦੇ ਹੋ ਯੂਨੀਵਰਸਿਟੀ ਦੇ ਵਿੱਚ ਵੀ ਅਗਰ ਐਨ ਐਸ ਯੂ ਆਈ ਅੱਜ ਤੱਕ 45 ਸਾਲਾਂ 'ਚ ਨਹੀਂ ਜਿੱਤੀ ਸੀ 45-50 ਸਾਲਾਂ ਦੇ ਇਤਿਹਾਸ 'ਚ ਐਨ ਐਸ ਯੂ ਦਾ ਜ਼ਿਆਦਾ ਸੋਪੂ ਪੂਸੂ ਦਾ ਪ੍ਰਭਾਵ ਸੀ ਅਸੀਂ ਵੀ ਇੱਕ ਆਪਣਾ ਸਾਰਾ ਕੁਛ ਦਾਅ 'ਤੇ ਲਾ ਕੇ ਐਨ ਐਸ ਯੂ ਆਈ ਜਿੱਦਣ ਮੈਂ ਜੁਆਇਨ ਕੀਤੀ ਸੀ ਉੱਦਣ ਕੋਈ ਵੀ ਨਹੀਂ ਸੀ ਮੇਰੇ ਨਾਲ ਉਸ ਤੋਂ ਬਾਅਦ ਐਨ ਐਸ ਯੂ ਆਈ ਜਿੱਤਣੀ ਇੱਕ ਵਾਰ ਨਹੀਂ ਜਿੱਤਣੀ ਦੋ ਵਾਰ ਨਹੀਂ ਜਿੱਤਣੀ ਤਿੰਨ ਵਾਰ ਜਿਤਾਉਣੀ ਇੱਕ ਵਾਰ ਹਾਰ ਜਾਂਦੇ ਹਾਂ ਫਿਰ ਪਾਰਟੀ ਤੋਂ ਵੀ ਸਸਪੈਂਡ ਰਹਿੰਦੇ ਹਾਂ ਠੀਕ ਹੈ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਬੜਾ ਵੱਡੇ ਵੱਡੇ ਰੋਲ ਰਹੇ ਆ ਸਾਰਿਆਂ ਦੇ ਜਿਵੇਂ ਮੈਂ ਕੈਪਟਨ ਸੰਦੀਪ ਵੀ ਕਹਾਂ ਉਹਨਾਂ ਨਾਲ ਕੋਈ ਸਾਰਿਆਂ ਨੂੰ ਲੱਗਦਾ ਸੀਗਾ ਉਹਨਾਂ ਨਾਲ ਵੀ ਬੜੇ ਵੱਖਰੇਵੇਂ ਆ ਬੜੇ ਉਹਨਾਂ ਨਾਲ ਮਸਲੇ ਰਹਿੰਦੇ ਆ ਲੇਕਿਨ ਉਹਨਾਂ ਨੇ ਵੀ ਕਿਤੇ ਨਾ ਕਿਤੇ ਕਿਉਂਕਿ ਇੱਕ ਗਰੁੱਪ ਦੇ ਵਿੱਚ ਤੌਰ ਦੇ ਉੱਤੇ ਉਹਨਾਂ ਨੇ ਵੀ ਮਦਦ ਕੀਤੀ ਆ ਸੋ ਇਹ ਸਾਰੀਆਂ ਚੀਜ਼ਾਂ ਅੱਜ ਯੂਥ ਪ੍ਰਧਾਨ ਬਣਨ ਦੇ ਵਿੱਚ ਬੜੇ ਲੋਕਾਂ ਨੇ ਮਦਦ ਕੀਤੀ ਆ ਕੁਸ਼ਲਦੀਪ ਢਿੱਲੋਂ ਜੀ ਨੇ ਮਦਦ ਕੀਤੀ ਠੀਕ ਆ ਮੈਂ ਇਹ ਕਹੂੰਗਾ ਵੀ ਬੜੇ ਲੋਕਾਂ ਦੇ ਹਰ ਪੜ ਦੇ ਉੱਤੇ ਮਦਦ ਤੋਂ ਬਿਨਾਂ ਤੁਸੀਂ ਇੱਥੇ ਪਹੁੰਚ ਹੀ ਨਹੀਂ ਸਕਦੇ ਮੈਂ ਟੀਮ ਵਰਕ ਹੁੰਦਾ ਹੈ ਵੈਸੇ ਵੀ ਟੀਮ ਵਰਕ ਹੁੰਦਾ ਅਗਰ ਮੈਂ ਸੋਚਾਂ ਵੀ ਮੈਂ ਆਪਣੇ ਆਪ ਦੇ ਵਿੱਚ ਮੇਰੀ ਟੀਮ ਜਿਹੜੀ ਸੀ ਮੇਰੇ ਯਾਰ ਦੋਸਤ ਸੀਗੇ ਅੱਜ ਅਮਿਤ ਆ ਕੈਨੇਡਾ ਬੈਠਾ ਵਾ ਉਸ ਸਮੇਂ ਦੇ ਵਿੱਚ ਬੜਾ ਵਧੀਆ ਗਰੁੱਪ ਹੁੰਦਾ ਸੀ ਸਾਡਾ ਯੂਨੀਵਰਸਿਟੀ ਦੇ ਵਿੱਚ ਹਰੇਕ ਬੰਦੇ ਦੀ ਕੰਟਰੀਬਿਊਸ਼ਨ ਅਗਰ ਮੈਂ ਅੱਜ ਤੁਹਾਡੇ ਸਾਹਮਣੇ ਬੈਠ ਕੇ ਬੋਲ ਰਿਹਾ ਤਾਂ ਹਰੇਕ ਬੰਦੇ ਦੀ ਆਪਣੇ ਤਰੀਕੇ ਦੇ ਨਾਲ ਕੰਟਰੀਬਿਊਸ਼ਨ ਹੈਗੀ ਆ ਮੈਂ ਆਪਣੇ ਆਪ ਦੇ ਵਿੱਚ ਕੁਛ ਨਹੀਂ ਹੈਗਾ ਬੜੇ ਬੰਦਿਆਂ ਦੀ ਉਮੀਦ ਦੇ ਨਾਲ ਮੈਂ ਇੱਥੇ ਤੱਕ ਮਤਲਬ ਉਹਨਾਂ ਨਾਲ ਪਹੁੰਚਿਆ ਮੈਨੂੰ ਲੱਗਦਾ ਕਿ ਹੁਣ ਥੋੜ੍ਹੀ ਜਿਹੀਆਂ ਗੱਲਾਂ ਢਿੱਲੋਂ ਸਾਹਿਬ ਦੇ ਆਪਣਿਆਂ ਨਾਲ ਵੀ ਕਰਾਂਗੇ ਕਿਉਂਕਿ ਉਹਨਾਂ ਦੇ ਆਪਣਿਆਂ ਨਾਲ ਮੁਲਾਕਾਤ ਕਰਕੇ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਵਰਿੰਦਰ ਢਿੱਲੋਂ ਇਨਸਾਨ ਕਿਹੋ ਜਿਹਾ ਹੈਗਾ ਲਓ ਜੀ ਗੱਲਾਂ ਕਰਦੇ ਕਰਾਉਂਦੇ ਅਸੀਂ ਪਹੁੰਚ ਗਏ ਹਾਂ ਹੁਣ ਹੋਮ ਡਿਪਾਰਟਮੈਂਟ ਦੇ ਕੋਲ ਜਾਣੀ ਕਿ ਵਰਿੰਦਰ ਢਿੱਲੋਂ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ ਗੱਲਬਾਤ ਕਰਕੇ ਇਹਨਾਂ ਤੋਂ ਵੀ ਪੁੱਛਾਂਗੇ ਕਿ ਵਰਿੰਦਰ ਢਿੱਲੋਂ ਕਿਹੋ ਜਿਹਾ ਬੱਚਾ ਰਿਹਾ ਕਿਉਂਕਿ ਜ਼ਿਆਦਾ ਗੱਲਾਂ ਜਿਹੜੀਆਂ ਨੇ ਉਹ ਮਾਤਾ ਨੂੰ ਪਤਾ ਹੁੰਦੀਆਂ ਕਿਸ ਤਰੀਕੇ ਨਾਲ ਬੱਚੇ ਨੂੰ ਪਾਲਿਆ ਹੈਗਾ ਕਿਸ ਤਰੀਕੇ ਨਾਲ ਇੱਥੇ ਉਹ ਪਹੁੰਚਿਆ ਅਤੇ ਉਸ ਚੀਜ਼ ਦੀ ਕਿੰਨੀ ਖੁਸ਼ੀ ਮਾਤਾ ਜੀ ਬਹੁਤ ਬਹੁਤ ਸਵਾਗਤ ਤੁਹਾਡਾ ਇੱਕ ਬੱਚੇ ਦਾ ਪਤਾ ਲੱਗ ਜਾਂਦਾ ਹੁੰਦਾ ਬਚਪਨ 'ਚ ਵੀ ਇਹ ਬੱਚਾ ਕਿੱਧਰਲੀ ਡਾਇਰੈਕਸ਼ਨ ਨੂੰ ਜਾ ਰਿਹਾ ਬਚਪਨ ਕਿਹੋ ਜਿਹਾ ਰਿਹਾ ਵਰਿੰਦਰ ਢਿੱਲੋਂ ਹੋਰਾਂ ਦਾ ਵਰਿੰਦਰ ਦਾ ਬਚਪਨ ਬਹੁਤ ਵਧੀਆ ਸੀ ਹੀ ਇਜ਼ ਵੈਰੀ ਡਿਸਪਲਿਨਡ ਚਾਈਲਡ ਜੀ ਕਦੀ ਕੋਈ ਪ੍ਰੋਬਲਮ ਨਹੀਂ ਆਈ ਇਹਦੇ ਨਾਲ ਮੈਨੂੰ ਨਹੀਂ ਇਹ ਵੀ ਹੁੰਦਾ ਨਾ ਕਈ ਵੇਲੇ ਬੱਚੇ ਦੀ ਜਿੱਦਾਂ ਕਰਦਾ ਜਾਂ ਆਲੀ ਚੀਜ਼ਾਂ ਚੰਗੀਆਂ ਲੱਗਦੀਆਂ ਬਚਪਨ ਦੇ ਵਿੱਚ ਕੋਈ ਖਾਸ ਗੱਲ ਯਾਦ ਹੋਵੇ ਫਰੋਮ ਦਾ ਬਿਗਨਿੰਗ ਇਹਨੇ ਕਦੀ ਕੋਈ ਜਿੱਦ ਨਹੀਂ ਕੀਤੀ ਇਹਨੇ ਇੱਕ ਵਾਰੀ ਕਹਿਣਾ ਅਸੀਂ ਜੇ ਮੰਨਦੇ ਹਾਂ ਠੀਕ ਹੈ ਅਦਰਵਾਈਜ਼ ਤਾਂ ਓਕੇ ਪਰ ਅਸੀਂ ਇਹਦੀ ਕੋਈ ਇੱਦਾਂ ਹੈ ਨਹੀਂ ਸੀ ਜੋ ਡਿਮਾਂਡ ਕਰਦਾ ਸੀ ਪੂਰੀ ਕਰਦੇ ਸੀ ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਇਹ ਵੀ ਮੰਮਾ ਜ਼ਬੋਏ ਰਿਹਾ ਕਿ ਪਾਪਾ ਜ਼ਬੋਏ ਰਿਹਾ ਜਾਂ ਫਿਰ ਪ੍ਰਭਾਵ ਕਿਹਦਾ ਰਿਹਾ ਜ਼ਿਆਦਾ ਬਚਪਨ ਤੋਂ ਹੀ ਉਹਨਾਂ ਦੇ ਨਾਲ ਹੀ ਸੀ ਆਪਣੇ ਨਾਨੇ ਨਾਲ ਬਹੁਤ ਕਰਦਾ ਸੀ ਨਾਨਾ ਇੰਨਾ ਜ਼ਿਆਦਾ ਇਹਦਾ ਸੀ ਜੀ ਜੀ ਦਾਦੀ ਮਾਂ ਨਾਲ ਮਦਰ ਮੇਰੇ ਜਿਹੜੇ ਮੰਮਾ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਇੱਕ ਇਹ ਜਦੋਂ ਮੈਂ ਭਾਜੀ ਹੁਣਾਂ ਨਾਲ ਗੱਲ ਕਰ ਰਿਹਾ ਸੀ ਉਹਨਾਂ ਨੇ ਇੱਕ ਬੜੀ ਅਹਿਮ ਗੱਲ ਕਹੀ ਕਿ ਕਹਿੰਦੇ ਪਰਿਵਾਰ ਦਾ ਕੋਈ ਜੀ ਚਾਹੁੰਦਾ ਨਹੀਂ ਸੀਗਾ ਕਿ ਪੋਲਿਟਿਕਸ ਵਾਲੇ ਪਾਸੇ ਜਾਵੇ ਨਹੀਂ ਬਿਲਕੁਲ ਮੈਂ ਤਾਂ ਬਿਲਕੁਲ ਹੀ ਨਹੀਂ ਚਾਹੁੰਦੀ ਸੀ ਪਰ ਹੁਣ ਮੈਨੂੰ ਵੀ ਅੱਛਾ ਲੱਗਣ ਲੱਗ ਪਿਆ ਬਿਕੋਜ਼ ਇਹਦਾ ਜੋ ਐਟੀਚਿਊਡ ਆ ਲੋਕਾਂ ਦੀ ਸੇਵਾ ਵਾਸਤੇ ਜੋ ਇਹਦਾ ਬਿਹੇਵੀਅਰ ਆ ਜੋ ਇਹ ਕੰਮ ਕਰ ਰਿਹਾ ਮੈਂ ਬਹੁਤ ਖੁਸ਼ ਹਾਂ ਜਦੋਂ ਯੂਨੀਵਰਸਿਟੀ ਦੇ ਵਿੱਚ ਸੀਗੇ ਕਹਿੰਦੇ ਉਦੋਂ ਵੀ ਬੜੀ ਅਕਸਰ ਕੋਈ ਨਾ ਕੋਈ ਲੜਾਈ ਹੁੰਦੀ ਰਹਿੰਦੀ ਸੀ ਯੂਨੀਵਰਸਿਟੀ ਦਾ ਟਾਈਮ ਸਭ ਤੋਂ ਜ਼ਿਆਦਾ ਮੈਨੂੰ ਔਖ ਲੱਗਿਆ ਬਿਕੋਜ਼ ਹਰ ਮਦਰ ਹਰ ਮਾਂ ਪਿਓ ਜੋ ਵੀ ਹੁੰਦਾ ਉਹਨਾਂ ਦਾ ਬੱਚਾ ਪੜ੍ਹੇ ਮਤਲਬ ਆਪਣੇ ਚੰਗੀ ਜੋਬ ਵੱਲ ਜਾਵੇ ਕਿਉਂਕਿ ਅਸੀਂ ਜੋਬ ਵਾਲੇ ਹਾਂ ਸਾਰੇ ਸਰਵਿਸ ਪਰਸਨ ਪੋਲੀਟਿਕਸ ਸਾਨੂੰ ਕਿਸੇ ਨੂੰ ਕੋਈ ਇੰਟਰਸਟ ਨਹੀਂ ਪਰ ਇਹਦਾ ਇਸ ਪਾਸੇ ਸੀ ਸੋ ਇਹਦੇ ਫਾਦਰ ਨੇ ਕਦੀ ਕੁਛ ਨਹੀਂ ਕਿਹਾ ਹੀ ਸੈਡ ਜੋ ਇਹਦਾ ਦਿਲ ਕਰਦਾ ਇੱਕ ਇਹਨੂੰ ਕਰਨ ਦੇ ਪਰ ਮੈਂ ਬਹੁਤ ਮਤਲਬ ਕੋਸ਼ਿਸ਼ ਕੀਤੀ ਇਹਨੂੰ ਕਿ ਪੋਲੀਟਿਕਸ ਤੋਂ ਬਾਹਰ ਆਵੇ ਪਰ ਨਹੀਂ ਇਹ ਪੋਲੀਟਿਕਸ ਜਿੰਨਾ ਮੈਂ ਮਨਾ ਕੀਤਾ ਉਨਾ ਅੰਦਰ ਜਾਈ ਗਿਆ ਰੋਕਣ ਦੀ ਕੋਸ਼ਿਸ਼ ਤਾਂ ਕੀਤੀ ਬਹੁਤ ਜ਼ਿਆਦਾ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਵਾਲਾ ਸਮਾਂ ਬੜਾ ਕਰੂਸ਼ੀਅਲ ਰਿਹਾ ਤਾਂ ਮੈਨੂੰ ਇਹ ਵੀ ਆਪ ਸੀ ਗੱਲ ਕਰ ਰਹੇ ਸੀਗੇ ਅਤੇ ਜੇਲ੍ਹ ਦਾ ਸਫ਼ਰ ਵੀ ਕਰਨਾ ਪਿਆ ਅਤੇ ਪਰਿਵਾਰ ਲਈ ਬੜਾ ਔਖਾ ਹੁੰਦਾ ਉਹ ਸਮਾਂ ਹਾਂਜੀ ਅਤੇ ਉਹ ਬੜਾ ਕਰੂਸ਼ੀਅਲ ਟਾਈਮ ਦੇ ਵਿੱਚੋਂ ਤੁਸੀਂ ਲੰਘੇ ਆ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ ਹੋਣੀਆਂ ਲੱਗਦਾ ਕਿ ਉਸ ਔਖੇ ਟਾਈਮ ਦੇ ਵਿੱਚੋਂ ਲੰਘ ਕੇ ਹੀ ਇੱਕ ਹਿਸਾਬ ਨਾਲ ਕਹਿੰਦੇ ਹੁੰਦੇ ਕਿ ਬੰਦਾ ਭੱਠੀ 'ਚੋਂ ਤਪ ਕੇ ਨਿਕਲਦਾ ਤਾਂ ਫਿਰ ਹੀ ਖਰਾ ਸੋਣਾ ਬਣਦਾ ਅਤੇ ਉਹ ਲੱਗਦਾ ਕਿ ਉਹ ਦੌਰ ਹੁਣ ਕੰਮ ਆਇਆ ਸਾਰਾ ਹਾਂਜੀ ਬਿਲਕੁਲ ਬਿਕੋਜ਼ ਇੱਕ ਇੰਸੀਡੈਂਟ ਜਦੋਂ ਜੇਲ੍ਹ ਵਿੱਚ ਰਿਹਾ ਜਦੋਂ ਵਾਪਸ ਆਇਆ ਟੋਟਲੀ ਕਾਫੀ ਮਤਲਬ ਡਿਫਰੈਂਟ ਡਿਸਾਈਲ ਪਹਿਲਾਂ ਜ਼ਿਆਦਾ ਗੁੱਸੇ ਵਾਲਾ ਹੁੰਦਾ ਸੀ ਫਿਰ ਥੋੜ੍ਹਾ ਜਿਹਾ ਜਿਵੇਂ ਹੁੰਦਾ ਨਾ ਲਾਈਫ ਦੇ ਵਿੱਚ ਤੁਹਾਡਾ ਠਰਾ ਆਉਂਦਾ ਠਰਮਾ ਆ ਜਾਂਦਾ ਠਰਮਾ ਆਉਂਦਾ ਉਹਦੇ ਨਾਲ ਕਾਫੀ ਜਿਵੇਂ ਪਹਿਲਾਂ ਹਰ ਗੱਲ 'ਚ ਦਿਖਦਾ ਸੀ ਲੜਦਾ ਆਪ ਲੜਦਾ ਸੀ ਲੜਾਈ ਇਹਦੇ ਆਉਂਦੀ ਸੀ ਬਿਕੋਜ਼ ਪ੍ਰਧਾਨ ਕਰਕੇ ਪਿੱਛੇ ਨਹੀਂ ਹੁੰਦੇ ਸੀ ਪਿੱਛੇ ਨਹੀਂ ਹੁੰਦਾ ਸੀ ਜੇ ਸਟੈਪ ਚੁੱਕ ਲਿਆ ਫਿਰ ਵਾਪਸ ਨਹੀਂ ਜਾਣਾ
ਉਹ ਮੈਨੂੰ ਬੜਾ ਲੱਗਦਾ ਹੁੰਦਾ ਸੀ ਕੋਈ ਵੀ ਪ੍ਰੋਬਲਮ ਹੋ ਸਕਦੀ, ਹਰ ਮਾਂ ਕੋਈ ਵੀ ਮਦਰ ਹੋਊਗੀ ਉਹਨੇ ਪ੍ਰੋਬਲਮ ਹੋਊਗੀ, ਇੱਕ ਬੱਚਾ ਹਰ ਇੱਕ ਦੇ ਇੱਕ ਦੋ ਦੋ ਬੱਚੇ ਹੀ ਇਸ ਤਰ੍ਹਾਂ ਹੀ ਆ, ਪਰ ਕੋਈ ਪ੍ਰੋਬਲਮ ਹੋ ਜਾਵੇ, ਕਿਉਂਕਿ ਯੂਨੀਵਰਸਿਟੀ ਦੀਆਂ ਲੜਾਈਆਂ ਹੁੰਦੀਆਂ ਸੀ ਉਹਦੇ ਵਿੱਚ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਸੀ, ਕਦੀ ਕੋਈ ਸੱਟ ਲੱਗ ਗਈ ਕਦੀ ਕੁਛ ਹੋ ਗਿਆ। ਮੈਂ ਉਹੀ ਜ਼ਿਕਰ ਕਰਨ ਲੱਗਾ ਸੀ, ਇੱਕ ਵਾਰੀ ਤਾਂ ਬੜੀ ਜ਼ਿਆਦਾ ਸੱਟ ਲੱਗ ਗਈ ਸੀ ਤੁਹਾਡੇ, ਤੁਸੀਂ ਵੀ ਉਸ ਇੰਸੀਡੈਂਟ ਨੂੰ ਦੇਖਿਆ ਹੋਣਾ। ਮੈਂ ਦੇਖਿਆ ਉਹ ਸਭ ਤੋਂ ਜ਼ਿਆਦਾ ਇਹਦੇ 23 ਸਟਿਚ ਲੱਗੇ ਸੀ ਸਿਰ ਦੇ ਵਿੱਚ, ਉਸ ਤੋਂ ਬਾਅਦ ਮੈਨੂੰ ਇਹਦੇ ਵਾਲਾਂ ਦਾ ਬਹੁਤ ਜ਼ਿਆਦਾ ਸੀ ਵੀ ਵਾਲ, ਇਹਨੇ ਕਦੀ ਕਿਹਾ ਵੀ ਨਹੀਂ ਸੀ ਮੈਂ ਕੱਟਣੇ ਆ, ਉਹ ਟਾਈਮ ਸੀ ਜਦੋਂ ਇਹਦੇ ਵਾਲ ਕੱਟੇ, ਉਹਦਾ ਇੱਕੋ ਇੱਕ ਸਟਿ ਕੋਈ ਜਗ੍ਹਾ ਸੀ ਆਈ ਮੈਨੂੰ ਇਹ ਯਾਦ ਨਹੀਂ, ਕੋਈ ਸਟਿਚ ਮਤਲਬ ਖੂਨ ਬਹੁਤ ਨਿਕਲ ਰਿਹਾ ਸੀ, 23 ਸਟਿਚ ਲੱਗ ਚੁੱਕੇ ਸੀ, ਫਿਰ ਉਹਨਾਂ ਸਾਰੇ ਵਾਲ ਕੱਟੇ, ਦੋ ਤਿੰਨ ਸਟਿਚ ਉਹ ਲੱਗੇ, ਉਸ ਤੋਂ ਬਾਅਦ ਫਿਰ ਵਾਲਾਂ ਦਾ ਮਤਲਬ ਮੈਨੂੰ ਸਿੱਖੀ ਨਾਲ ਥੋੜ੍ਹਾ ਜਿਹਾ ਵਾਲਾਂ ਦੇ ਨਾਲ ਲਗਾਵ ਹੈ। ਯਾਨੀ ਕਿ ਉਹ ਬੜਾ ਔਖਾ ਸਮਾਂ ਸੀ, ਪਰ ਉਹ ਸਭ ਤੋਂ ਜ਼ਿਆਦਾ ਔਖਾ ਕੰਮ ਜਦੋਂ ਤੁਹਾਨੂੰ ਬੱਚਾ ਤੁਹਾਨੂੰ ਸਾਹਮਣੇ ਦਿਖੇ ਵੀ ਸਿਰ ਫਟਿਆ ਪਤਾ ਨਹੀਂ ਕੀ ਹੋਊਗਾ, ਪਰ ਇਹ ਹੌਸਲੇ 'ਚ ਰਿਹਾ ਹਮੇਸ਼ਾ, ਇਹਨੇ ਕਦੀ ਮੈਨੂੰ ਐਂ ਨਹੀਂ ਦਿਖਾਇਆ ਵੀ ਮਾਂ ਮੈਨੂੰ ਕੁਛ ਹੋ ਗਿਆ, ਚੜ੍ਹਦੀਆਂ ਕਲਾਂ 'ਚ ਰਿਹਾ, ਇਹਦੇ ਨਾਲ ਮੈਂ ਵੀ ਇਹਦੇ ਨਾਲ ਚੜ੍ਹਦੀਆਂ ਕਲਾਂ 'ਚ ਰਹੀ। ਮਾਵਾਂ ਦਾ ਬੜਾ ਆਸਰਾ ਹੁੰਦਾ ਕਿ ਮਾਵਾਂ ਚੜ੍ਹਦੀ ਕਲਾ 'ਚ ਨੇ ਤਾਂ ਬੱਚੇ ਆਪਣੇ ਆਪ ਚੜ੍ਹਦੀ ਕਲਾ 'ਚ ਨੇ, ਆਪਣੇ ਆਪ ਖਿੱਚਦੇ। ਮੇਰੇ ਨਾਲ ਉਹਦਾ ਫਾਦਰ ਦਾ ਜ਼ਿਆਦਾ ਮਤਲਬ, ਮੈਂ ਤਾਂ ਡਾਂਟਣ ਵਾਲਿਆਂ ਵਿੱਚੋਂ, ਫਾਦਰ ਇਹਦੇ ਨਾਲ ਚੱਲਣ ਵਾਲਿਆਂ 'ਚ। ਯਾਨੀ ਕਿ ਜੋ ਕਹਿਤਾ ਤਾਂ ਇਹ ਠੀਕ ਹੈ, ਨਾਲ ਹੀ ਚੱਲਾਂਗੇ। ਜਦੋਂ ਇਸ ਸਫ਼ਰ ਦੇ ਵਿੱਚ ਲੰਘ ਰਹੇ ਸੀਗੇ, ਜਦੋਂ ਪੋਲੀਟਿਕਸ ਦੇ ਵਿੱਚ ਆ ਗਏ, ਫਿਰ MLA ਦੀ ਚੋਣ ਲੜਨ ਦਾ ਵੀ ਮੌਕਾ ਮਿਲਿਆ, ਅਕਸਰ ਇਹ ਵੀ ਹੁੰਦਾ ਨਾ ਕਿ ਜਿਹੜਾ ਬੰਦਾ ਪੋਲੀਟੀਸ਼ੀਅਨ ਬਣ ਜਾਵੇ ਜਾਂ ਪੋਲੀਟਿਕਸ ਦੇ ਵਿੱਚ ਚੱਲ ਜਾਵੇ, ਉਹਦੇ ਫਿਰ ਪਰਿਵਾਰ ਦੇ ਲਈ ਜ਼ਿਆਦਾ ਸਮਾਂ ਨਹੀਂ ਰਹਿੰਦਾ। ਇਹ ਗਿਲਾ ਰਿਹਾ ਹਮੇਸ਼ਾ ਕਿ ਰਾਜਨੇਤਾਵਾਂ ਦਾ, ਅਕਸਰ ਇਹ ਪਰਿਵਾਰਾਂ ਨੂੰ ਗਿਲਾ ਹੁੰਦਾ ਕਿ ਇਹ ਹੁਣ ਲੋਕਾਂ ਦੇ ਵਿੱਚ ਜ਼ਿਆਦਾ ਸਮਾਂ ਵਿੱਚ ਬਿਤਾਉਂਦਾ ਵੀ ਸਾਡੇ ਪਰਿਵਾਰ ਨਾਲ ਘੱਟ ਰਹਿੰਦਾ। ਦੇਖੋ ਜਿਹੜਾ ਰਾਜਨੀਤੀ ਉਹਦੇ ਵਿੱਚ ਤਾਂ ਬੜ ਨੈਚੁਰਲ, ਘਰਦਿਆਂ ਨੂੰ ਤੁਸੀਂ ਟਾਈਮ ਨਹੀਂ ਦੇ, ਜੋ ਦੇਖੀ ਦਾ ਵਾ ਇਹਦਾ ਵੀ ਉਹੀ ਹਾਲ ਆ ਜੀ। ਮੈਨੂੰ ਬੀਇੰਗ ਅ ਮਦਰ ਫਾਦਰ ਅਸੀਂ ਤਾਂ ਠੀਕ ਆ, ਪਰ ਜਿਵੇਂ ਆਪਣੇ ਬੱਚਿਆਂ ਨੂੰ ਆਪਣੀ ਵਾਈਫ ਨੂੰ ਵੀ ਟਾਈਮ ਨਹੀਂ ਇਹਦੇ ਕੋਲ ਨਹੀਂ ਹੈਗਾ ਦੇਣ ਵਾਸਤੇ, ਬਟ ਇਹ ਲਾਈਫ ਆ ਕੀ ਕਹਿ ਸਕਦੇ ਹਾਂ। ਪਰ ਲੋਕ ਤਾਂ ਇਹੀ ਕਹਿੰਦੇ ਨੇ ਪਤਾ ਨਹੀਂ ਪੋਲੀਟੀਸ਼ੀਅਨ ਕੀ ਆ ਜੀ, ਪਰ ਘਰਦਿਆਂ ਨੂੰ ਪਤਾ ਹੁੰਦਾ ਕਿ ਉਹਨਾਂ ਕੋਈ ਟਾਈਮ ਘਰਦਿਆਂ ਵਾਸਤੇ ਨਹੀਂ ਹੈ। ਹਾਂ, ਇੱਕ ਬੜੀ ਅਹਿਮ ਚੀਜ਼, ਇੱਕ ਪਰਸੈਪਸ਼ਨ ਬਣੀ ਹੋਈ ਹੈ ਕਿ ਹਰੇਕ ਰਾਜਨੇਤਾ ਜਿਹੜਾ ਚੋਰ ਆ ਠਾ ਗਿਆ, ਅੱਜ ਕੱਲ੍ਹ ਹਰੇਕ ਬੰਦੇ ਨੂੰ ਇਹੀ ਸਮਝ ਲਿਆ ਜਾਂਦਾ, ਜੇ ਕੋਈ ਚੰਗਾ ਕੰਮ ਕਰਨ ਦੀ ਵੀ ਕੋਸ਼ਿਸ਼ ਕਰਦਾ ਤਾਂ ਉਹਦਾ ਵੀ ਉਸੇ ਤਰੀਕੇ ਨਾਲ ਜੋੜ ਲਿਆ ਜਾਂਦਾ। ਤੁਹਾਡੇ ਤੱਕ ਵੀ, ਤੁਹਾਨੂੰ ਵੀ ਲੱਗਦਾ ਕਿ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਸਮਾਜ ਦੇ ਵਿੱਚ, ਪਰ ਉਹਦੇ ਨਾਲ ਦੂਸਰਾ ਪੱਖ ਵੀ ਦੇਖਣਾ ਚਾਹੀਦਾ, ਜਿਵੇਂ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਕਰ ਰਹੇ ਹਾਂ ਕਿ ਹਾਂ ਉਹਨਾਂ ਦੇ ਪਰਿਵਾਰ ਵੀ ਹੁੰਦੇ ਨੇ, ਉਹ ਵੀ ਕੁਛ ਝੱਲਦੇ ਨੇ ਸਾਰਾ ਕੁਛ, ਜੇ ਇਸ ਦੌਰ ਦੇ ਵਿੱਚੋਂ ਲੰਘ ਰਿਹਾ ਹੈਗਾ ਇੱਕ ਰਾਜਨੇਤਾ। ਦੇਖੋ ਸਮਝਾਉਣਾ ਤਾਂ ਬਹੁਤ ਔਖਾ, ਪਰ ਜਿਹੜੇ ਬੰਦੇ ਕਹਿੰਦੇ ਆ ਕੇ ਨਾਲ ਰਹਿਣ, ਫਿਰ ਰਿਲਾਈਜ਼ ਕਰ ਸਕਦੇ ਆ ਕਿ ਕਿੱਥੇ ਮਤਲਬ ਕਹਿਣਾ ਬਹੁਤ ਸੌਖਾ ਕੋਈ ਵੀ ਚੀਜ਼ ਨੂੰ, ਜਿਵੇਂ ਕਮੈਂਟਸ ਪੜ੍ਹਦੀ ਹਾਂ ਸਾਹਮਣੇ ਦੇਖਦੀ ਹਾਂ, ਬੜਾ ਕਈ ਵਾਰ ਰਿਲਾਈਜ਼ ਹੁੰਦਾ ਕਿ ਆ ਕੇ ਪਹਿਲਾਂ ਲਾਈਫ ਵਿੱਚ ਆਓ ਫਿਰ ਕਮੈਂਟਸ ਦਿਓ, ਉਸ ਅਹੁਦੇ ਤੇ ਪਹੁੰਚੋ ਜਾਂ ਉਸ ਥਾਂ ਤੇ ਆਓ, ਫਿਰ ਦੇਖੋ ਕੀ ਬੀਤਦੀ ਆ ਬੰਦੇ ਤੇ। ਡਾਕਟਰ ਸਾਹਿਬ, ਮਾਵਾਂ ਦਾ ਕਿਰਦਾਰ ਜਿਹੜਾ ਹੁੰਦਾ ਨਾ, ਮੈਨੂੰ ਲੱਗਦਾ ਕਿ ਮਾਵਾਂ ਦੀ ਭੂਮਿਕਾ ਬੜੀ ਅਹਿਮ ਹੁੰਦੀ ਸਾਡੀ ਜ਼ਿੰਦਗੀ ਦੇ ਵਿੱਚ, ਅਤੇ ਔਖੇ ਸਮੇਂ 'ਤੇ ਜਦੋਂ ਬੰਦਾ ਡਾਊਨ ਫੀਲ ਕਰਦਾ ਨਾ, ਉਸ ਵੇਲੇ ਵੀ ਬੰਦੇ ਦੇ ਨਾਲ ਖੜੀਆਂ ਹੁੰਦੀਆਂ ਮਾਵਾਂ। ਲੱਗਾ ਕਿ ਬਹੁਤ ਡਾਊਨ ਸਮਾਂ ਸੀ ਜਿਵੇਂ ਦੱਸਿਆ, ਜਦੋਂ ਸਟਿਚਸ ਲੱਗੇ ਹੋਏ ਸੀ ਸਿਰ ਦੇ ਵਿੱਚ, ਤਾਂ ਪਹਿਲੀ ਵਾਰ ਜਦੋਂ ਮਾਂ ਨੂੰ ਦੇਖਿਆ ਸੀ ਤਾਂ ਕੀ ਚੱਲਣ ਰਿਹਾ ਸੀਗਾ? ਇੱਕ ਤਾਂ ਬੰਦਾ ਆਪ ਡਰ ਜਾਂਦਾ ਕਿ ਮਾਂ ਨਾ ਘਾਬਰ ਜਾਵੇ, ਕਿਉਂਕਿ ਉਹਦੇ ਨਾਲ ਤਾਂ ਅਸੀਂ ਜੁੜੇ ਹੁੰਦੇ ਹਾਂ ਨਾ। ਦੇਖੋ ਮੇਰੇ ਮਦਰ ਨੇ ਵੀ ਅਗਰ ਟਾਈਮ ਕਹੀ ਹੈ ਨਾ, ਤੁਸੀਂ ਕਹਿੰਦੇ ਹੋ ਜਿਵੇਂ ਅੱਜ ਵੀ ਕੋਈ ਬਹੁਤਾ ਸੌਖਾ ਟਾਈਮ ਨਹੀਂ ਹੈਗਾ, ਅੱਜ ਵੀ ਟਾਈਮ ਤਾਂ ਉਵੇਂ ਔਖਾ ਸੌਖਾ ਸ਼ਬਦ ਨਾ ਐਵੇਂ, ਮਤਲਬ ਆਪਾਂ ਆਪਣੇ ਆਪ 'ਚ ਟਾਈਮ ਹਮੇਸ਼ਾ ਹੀ ਔਖਾ ਸੌਖਾ ਆਪਣੇ ਆਪ ਹੀ ਰਹਿਣਾ। ਸੋ ਮਦਰ ਦੀ ਵੀ ਕਈ ਵਾਰ ਜਿਵੇਂ ਲਾਈਫ ਸੁਣੀ ਦੀ ਹੁੰਦੀ ਸੀ, ਬੜਾ ਇਹਨਾਂ ਨੇ ਵੀ ਆਪਣੇ ਨਾਨਕੇ ਪਰਿਵਾਰ ਦੇ ਵਿੱਚ ਰਹੇ ਹਮੇਸ਼ਾ, ਮਤਲਬ ਇਹ ਪੰਜ ਭੈਣ ਭਰਾ ਜਿਵੇਂ ਪਹਿਲਾਂ ਦੱਸਿਆ ਸੀਗਾ ਅਤੇ ਇਹ ਆਪਣੇ ਨਾਨਕੇ ਪਰਿਵਾਰ ਵਿੱਚ ਰਹਿੰਦੇ ਸੀਗੇ। ਸੋ ਉੱਥੇ ਵੀ ਕਿਤੇ ਨਾ ਕਿਤੇ ਪਰਿਵਾਰ ਤੋਂ ਥੋੜ੍ਹੇ ਵੱਖਰੇ ਰਹੇ। ਫਿਰ ਜਦੋਂ ਫਾਦਰ ਨਾਲ ਮੇਰੇ ਨਾਲ ਵਿਆਹੇ ਗਏ ਅਤੇ ਉਦੋਂ ਵੀ ਇੱਕ ਤਰ੍ਹਾਂ ਤੋਂ ਬਾਕੀ ਸਾਰੇ ਜਿਵੇਂ ਪਰਿਵਾਰ ਸੀਗੇ, ਇਹ ਇਕੱਲਾ ਮੇਰੇ ਖਿਆਲ ਸਾਡੀ ਫੈਮਿਲੀ ਦੇ ਵਿੱਚ ਅਸੀਂ ਜਿਵੇਂ ਤੁਹਾਨੂੰ ਦੱਸ ਰਹੇ ਹਾਂ ਵੀ ਦਾਦਕੇ ਵਾਲੇ ਪਾਸੇ ਸਾਰੇ ਨੌਕਰੀਆਂ ਵਾਲੇ ਪਾਸੇ ਸੀਗੇ ਅਤੇ ਨਾਨਕੇ ਵਾਲੇ ਪਾਸੇ ਜਿਵੇਂ ਜੁਆਇੰਟ ਫੈਮਿਲੀ ਸੀ। ਹਾਂ, ਉਹ ਜ਼ਮੀਂਦਾਰ ਉਹ ਵਾਈ ਵਾਲੇ ਪਾਸੇ ਜ਼ਿਆਦਾ ਸੀਗੇ ਸਾਰੇ। ਮਦਰ ਵਾਸਤੇ ਹਮੇਸ਼ਾ ਇੱਕ ਚੇਂਜਿੰਗ ਫੇਸਿਸ ਆਏ, ਸ਼ਾਇਦ ਇਹਦੇ ਕਰਕੇ ਥੋੜ੍ਹੇ ਜਿਹੇ ਮਜ਼ਬੂਤ ਵੀ ਰਹੇ ਹਮੇਸ਼ਾ, ਇਹ ਹੌਸਲੇ 'ਚ ਵੀ ਰਹੇ ਔਰ ਉਹ ਸਾਨੂੰ ਵੀ ਅੱਗੇ ਉਸੇ ਤਰੀਕੇ ਅੱਗੇ ਚੱਲਦੇ ਰਹੇ। ਕੋਈ ਇਹ ਨਹੀਂ ਹੈ ਵੀ ਬਹੁਤਾ ਮਦਰ ਨੇ, ਮੈਂ ਕਹੂੰਗਾ ਵੀ ਸੌਖਾ ਟਾਈਮ ਵੇਖਿਆ, ਇਹਨਾਂ ਨੇ ਔਖਾ ਟਾਈਮ ਬਹੁਤ ਵੇਖਿਆ। ਔਰ ਅੱਜ ਵੀ ਮੈਨੂੰ ਆਪਣੀ ਜਦੋਂ ਮੈਂ ਹਾਰ ਜਾਂਦਾ ਮੈਂ ਕਾਇਮ ਰਹਿੰਦਾ, ਮੈਨੂੰ ਕੋਈ ਚੱਕਰ ਨਹੀਂ ਆ, ਮੈਂ ਉਤਾਰ ਚੜਾਅ ਵੇਖਿਆ, ਮੈਂ ਸਸਪੈਂਡ ਵੀ ਹੋ ਗਿਆ, ਮੈਂ ਬਾਹਰ ਵੀ ਨਿਕਲ ਗਿਆ, ਮੈਂ ਲੋਕਾਂ ਨੂੰ ਵੀ ਛੱਡ ਗਿਆ ਬੜੇ ਲੋਕਾਂ ਨੂੰ, ਪਰ ਮੈਨੂੰ ਹਮੇਸ਼ਾ ਇਹੋ ਫਿਕਰ ਰਹਿੰਦਾ ਵੀ ਮਾਤਾ ਪਿਤਾ ਜੀ ਮਤਲਬ ਬੜੇ ਸ਼ਰੀਫ ਸਿੰਪਲ, ਮਤਲਬ ਮਤਲਬ ਇਹ ਚੀਜ਼ਾਂ ਨੂੰ ਕਈ ਚੀਜ਼ਾਂ ਨੂੰ ਮਤਲਬ ਬਹੁਤੇ ਸਿੰਪਲਿਸਟਿਕ ਅਪਰੋਚ ਆ ਇਹਨਾਂ ਦੀ ਜ਼ਿੰਦਗੀ ਵੱਲ, ਔਰ ਸ਼ਾਇਦ ਇਸੇ ਕਰਕੇ ਇਹਨਾਂ ਦੇ ਕੰਮਾਂ ਇਹਨਾਂ ਦੇ ਹੀ ਮਤਲਬ ਮੈਂ ਕਹੂੰਗਾ ਚੰਗੇ ਕਰਮਾਂ ਕਰਕੇ ਸ਼ਾਇਦ, ਮਤਲਬ ਅਸੀਂ ਤਾਂ ਫਿਰ ਵੀ ਬਹੁਤ ਪੁੱਠੇ ਸਿੱਧੇ ਕਈ ਚੀਜ਼ਾਂ ਕਦੀ ਕਿਸੇ ਨਾਲ ਲੜ ਪਏ, ਕਿਸੇ ਦੇ ਮਾਰ
ਸਾਧਾਂ ਵਾਲਾ ਜ਼ਿੰਦਗੀ ਰਹੀ ਆ, ਲੇਕਿਨ ਇਹਨਾਂ ਦੀ ਜ਼ਿੰਦਗੀ ਜ਼ਰੂਰ ਬੜੀ ਸਿੰਪਲਿਸਟਿਕ ਔਰ ਬਹੁਤ ਫਾਦਰ ਵੀ ਤੁਸੀਂ ਵੇਖੋਗੇ ਅੰਮ੍ਰਿਤ ਛਕਿਆ ਹੋਇਆ, ਮਦਰ ਦਾ ਵੀ ਪਾਠ ਵਾਲਾ ਦਿਨ ਸਾਰਾ ਦਿਨ ਧਿਆਨ ਹੁੰਦਾ। ਸੋ ਇਹਨਾਂ ਦੇ ਜਿਹੜੇ ਆਹ ਚੀਜ਼ਾਂ ਕੀਤੀਆਂ ਸ਼ਾਇਦ ਮੈਨੂੰ ਕਿਤੇ ਨਾ ਕਿਤੇ ਇੱਕ ਰੱਬੀ ਰੂਪੀ ਦੇ ਵਿੱਚ ਕੋਈ ਬੈਨੀਫਿਟ ਮਿਲਦਾ ਇਹ ਚੀਜ਼ਾਂ ਦਾ। ਲੇਕਿਨ ਅਗਰ ਮੈਂ ਤੁਹਾਨੂੰ ਮਤਲਬ ਜਿਵੇਂ ਤੁਸੀਂ ਪੁੱਛ ਰਹੇ ਸੀਗੇ ਵੀ ਮਦਰ ਦਾ ਹੌਸਲਾ ਬਿਲਕੁਲ ਹੁੰਦਾ, ਲੇਕਿਨ ਮੈਂ ਕੋਸ਼ਿਸ਼ ਇਹ ਕਰਦਾ ਵੀ ਮੇਰੇ ਜੋ ਬਾਹਰਲੀਆਂ ਚੀਜ਼ਾਂ ਉਹ ਘਰ ਤੱਕ ਨਾ ਮਤਲਬ ਮੈਂ ਆਪਣਾ ਬਾਹਰਲਾ ਬਾਹਰ ਹੀ ਰੱਖਦਾ। ਔਰ ਮੈਂ ਅੱਜ ਵੀ ਪਹਿਲੀ ਵਾਰੀ ਆ, ਮਤਲਬ ਸ਼ਾਇਦ ਅਸੀਂ ਪਹਿਲੀ ਵਾਰੀ ਅਸੀਂ ਕਦੀ ਐਂ ਕੈਮਰੇ ਦੇ ਵਿੱਚ ਵੀ ਇਕੱਠੇ ਬੈਠੇ ਹਾਂ। ਮੈਂ ਕਿਉਂਕਿ ਤੁਹਾਡੇ ਨਾਲ ਵੀ ਪੁਰਾਣਾ ਇੱਕ ਵਧੀਆ ਰਿਸ਼ਤਾ, ਔਰ ਇੱਕ ਚੰਗਾ ਮੈਨੂੰ ਲੱਗਾ ਵੀ ਚਲੋ ਇੱਕ ਰਾਜਨੀਤੀ ਤੋਂ ਹਟ ਕੇ ਵੀ ਕਈ ਵਾਰ ਕੋਈ ਦੇਖਣਾ ਚਾਹੁੰਦਾ, ਔਰ ਮੈਨੂੰ ਲੱਗਾ ਚਲੋ ਮਦਰ ਨੂੰ ਵੀ ਕਈ ਵਾਰ ਕਰ ਦੇਣਾ ਚਾਹੀਦਾ। ਹਾਲੇ ਲੇਕਿਨ ਮੈਂ ਜ਼ਿੰਦਗੀਆਂ ਨੂੰ ਵੱਖਰਾ ਨਹੀਂ, ਬਿਲਕੁਲ ਵੱਖਰਾ ਮਤਲਬ ਰੱਖਦੇ ਆਪਾਂ, ਨਹੀਂ ਚਾਹੁੰਦਾ ਮਤਲਬ ਮੇਰੀ ਪੋਲਿਟਿਕਸ ਕੋਈ ਇਸ ਕਰਕੇ ਹੋਵੇ ਵੀ ਮੇਰੇ ਮਾਂ ਪਿਓ ਬੜੇ ਸਿੰਪਲ ਆ ਜੀ, ਮੈਂ ਗੈਰ ਰਾਜਨੀਤਿਕ ਪਰਿਵਾਰ ਚੋਂ ਹਾਂ। ਰਾਜਨੀਤੀ ਵਿੱਚ ਇਹ ਚੀਜ਼ਾਂ ਦੇ ਫਾਇਦੇ ਨਹੀਂ ਲੈਣੇ ਹੁੰਦੇ, ਭਾਵੇਂ ਤੁਸੀਂ ਗੈਰ ਰਾਜਨੀਤਿਕ ਹੋ, ਭਾਵੇਂ ਤੁਸੀਂ ਸਿੰਪਲਿਸਟਿਕ ਪਰਿਵਾਰ ਚੋਂ ਹੋ, ਭਾਵੇਂ ਤੁਹਾਡਾ ਪਰਿਵਾਰ ਚੰਗਾ ਵਾ, ਭਾਵੇਂ ਤੁਹਾਡਾ ਪਰਿਵਾਰ ਤਕੜਾ ਮਾੜਾ ਜੋ ਵੀ ਹੈਗਾ, ਰਾਜਨੀਤੀ ਜਿਹੜੀ ਆ ਮੇਰੀ ਹਮੇਸ਼ਾ ਇਹ ਅਪਰੋਚ ਰਹੀ ਆ, ਉਹ ਤੁਹਾਡੇ ਕਰੈਕਟਰ, ਤੁਹਾਡੇ ਕਿਰਦਾਰ, ਤੁਹਾਡੀ ਅਬਿਲਿਟੀ, ਤੁਹਾਡੀ ਆਪ ਦੀ ਜੋ ਅਬਿਲਿਟੀ ਆ ਪਰਫੋਰਮ ਕਰਨ ਦੀ, ਉਹ ਕਿਵੇਂ ਆ, ਉਹ ਕਿਵੇਂ ਆ, ਰਾਦਰ ਦੈਨ ਤੁਸੀਂ ਆਪਣਾ। ਹੁਣ ਮੈਂ ਕਹਾਂ ਵੀ ਦੇਖੋ ਜੀ ਸਾਡਾ ਘਰ ਜਿਹੜਾ ਵਾ ਬੜਾ ਸਿੰਪਲ ਆ ਜੀ, ਅਸੀਂ ਆਮ ਘਰੋਂ ਉੱਠੇ ਹਾਂ, ਸਾਨੂੰ ਤਾਂ ਵੋਟਾਂ ਪਾ ਦਿਓ, ਉਹਦੇ ਨਾਲ ਮੇਰੀ ਰਾਜਨੀਤੀ ਵਿੱਚ ਮੈਂ ਕਿਸੇ ਦਾ ਭਲਾ ਨਹੀਂ ਕਰ ਸਕੂੰਗਾ। ਆਮ ਘਰੋਂ ਬਹੁਤ ਸਾਰੀ ਦੁਨੀਆ ਆਮ ਘਰੋਂ ਆ, ਸਾਡੇ ਤੋਂ ਆਮ ਕੋਈ ਨਹੀਂ ਹੋ ਸਕਦਾ। ਹਾਲੇ ਕਿ ਮੈਂ ਤੁਹਾਨੂੰ ਇਹ ਕਹਾਂ ਵੀ ਸਾਡੇ ਤਾਂ ਕੋਈ ਰਿਸ਼ਤੇਦਾਰ ਨੇੜੇ ਤੇੜੇ ਵੀ ਕੋਈ ਰਾਜਨੀਤੀ 'ਚ ਨਹੀਂ ਸੀ। ਸੋ ਮਤਲਬ ਮੈਂ ਇਸ ਕਰਕੇ ਇਹ ਨਹੀਂ ਚਾਹੁੰਦਾ ਮੇਰੀ ਜੋ ਰਾਜਨੀਤਿਕ ਬਾਹਰਲੀਆਂ ਚੀਜ਼ਾਂ ਉਹ ਮੇਰੇ ਘਰ ਤੱਕ ਪਹੁੰਚਣ, ਔਰ ਜੋ ਮੇਰਾ ਘਰ ਆ ਉਹ ਬਾਹਰ ਤੱਕ ਜਾਵੇ। ਮਤਲਬ ਇਹ ਚੀਜ਼ਾਂ ਨੂੰ ਮੈਂ ਮਿਕਸ ਨਹੀਂ ਕਰਨਾ ਚਾਹੁੰਦਾ, ਲੇਕਿਨ ਅੱਜ ਕੱਲ੍ਹ ਮੈਂ ਵੇਖਿਆ ਸਭ ਰਲੇ ਮਿਲਿਆ ਵਾ, ਸਾਨੂੰ ਵੀ ਕਰਨਾ ਪੈਂਦਾ ਵੀ ਉਹ ਮੁੰਡੇ ਦੀ ਜਗ੍ਹਾ ਘਰ ਵਾਲੀ ਜਾ ਰਹੀ ਹੁੰਦੀ ਆ, ਘਰ ਵਾਲੀ ਜਗ੍ਹਾ ਮਤਲਬ ਜੇ ਕੋਈ ਹੈਗਾ ਤੇ ਕੁੜੀਆਂ ਇਲੈਕਸ਼ਨ ਲੜਦੀਆਂ ਵਾ ਤੇ ਰਾਜਨੀਤੀ MLA ਕਰਦਾ ਵਾ, ਮਤਲਬ ਉਹਦਾ ਘਰ ਵਾਲਾ ਕਰਦਾ ਵਾ, ਜਿੱਥੇ ਰਿਜ਼ਰਵ ਸੀਟਾਂ ਹੋ ਗਈਆਂ ਉੱਥੇ ਜਿਹੜੇ ਰਿਜ਼ਰਵ ਸੀਟਾਂ ਹੋ ਗਈਆਂ ਉੱਥੇ ਬੰਦੇ, ਮਤਲਬ ਇਹ ਚੀਜ਼ ਰਾਜਨੀਤੀ ਨੂੰ ਖਰਾਬ ਕਰਦੀ ਆ। ਰਾਜਨੀਤੀ ਜਿਹੜੀ ਆ ਜਦ ਤੱਕ ਐਬਿਲਿਟੀ, ਟੈਲੈਂਟ, ਉਸ ਬੰਦੇ ਦੀ ਆਪਦੀ ਸ਼ਮਤਾ ਕੀ ਹੈ, ਪਰਿਵਾਰ ਨੇ ਜੋ ਮਰਜ਼ੀ ਕੀਤਾ ਹੋਵੇ ਹਾਜ਼ਰੀ ਲਾਉਣ ਦੇ ਵਿੱਚ ਵਧੀਆ ਰਹਿੰਦਾ, ਮਦਰ ਨੂੰ ਕਹਿ ਦਿੰਦਾ ਇਹਨਾਂ ਨੇ, ਮਤਲਬ ਮੈਨੂੰ ਵੀ ਤਰਸ ਵੀ ਆਉਂਦਾ ਵੀ ਮੈਂ ਆਪਣੇ ਕਰਕੇ ਪਹਿਲਾਂ ਤਾਂ ਚਲੋ ਇਹਨਾਂ ਨੂੰ ਜਿਵੇਂ ਮਦਰ ਕਹਿੰਦੇ ਆ ਵੀ ਰਾਜਨੀਤੀ ਵਿੱਚ ਮਤਲਬ ਬਹੁਤ ਰੋਕਿਆ, ਔਰ ਰੋਕਿਆ ਕਾਹਦਾ, ਮਤਲਬ ਫੁੱਲ ਰੈਜ਼ਿਸਟੈਂਸ ਸੀਗੀ, ਮਤਲਬ ਕਿਉਂਕਿ ਮਾਂ ਪਿਓ ਨੂੰ ਹਮੇਸ਼ਾ ਫਿਕਰ ਫਾਕਾ ਰਹਿੰਦਾ ਹੀ ਆ। ਲੇਕਿਨ ਅੱਜ ਮੈਂ ਵੇਖਣਾ ਜਦੋਂ ਆਪ ਇਹ ਵੋਟਾਂ ਮੰਗਦੇ ਆ, ਮੇਰੀਆਂ ਗੱਲਾਂ ਸੁਣ, ਲੋਕ ਇਹਨਾਂ ਨੂੰ ਸੁਣਾਉਂਦੇ ਆ ਕਿ ਉਹਨੇ ਸਾਡਾ ਇਹ ਨਹੀਂ ਕੀਤਾ, ਉਹਨੇ ਸਾਡਾ ਉਹ ਨਹੀਂ ਕੀਤਾ, ਮਾਂ ਤੁਹਾਨੂੰ ਪਲੀਜ਼ ਐਤਕੀ ਪਾ ਦਿਓ, ਮੇਰੇ ਵਰਗਾ ਤਾਂ ਜਾ ਯਾਰ ਨਹੀਂ ਪਾਣੀ ਨਾ ਪਾ, ਕੋਈ ਗੱਲ ਨਹੀਂ ਤੇਰੀ ਮਰਜ਼ੀ ਆ ਵੀ ਠੀਕ ਆ ਜੇ, ਆਹ ਮੇਰੀ ਗੱਲ ਹੈਗੀ ਆ। ਮਤਲਬ ਮੈਨੂੰ ਹਮੇਸ਼ਾ ਇਹ ਲੱਗਦਾ ਵੀ ਵੋਟ ਪਾਣੀ, ਆਪਾਂ ਵੋਟ ਸਿਰਫ ਇਸ ਕਰਕੇ ਨਹੀਂ ਲੈਣੀ ਵੀ ਇੱਕ ਵਾਰ ਇਲੈਕਸ਼ਨ ਜਿੱਤਣ ਕਰਕੇ, ਜਿੱਦਣ ਵੀ ਜਿੱਤੀਏ ਉੱਦਣ ਬੜਾ ਠੋਕ ਜਾ ਕੇ ਜਿੱਤੀਏ, ਜਦੋਂ ਇਲੈਕਸ਼ਨ ਦਾ ਰਿਜ਼ਲਟ ਆਵੇ ਤਾਂ ਬੜਾ ਸਾਫ਼ ਸੁਥਰਾ ਆਵੇ। ਹਾਰ ਹੂਰ ਦਾ ਮੈਨੂੰ ਸੱਚੀ ਤੁਹਾਨੂੰ ਲੱਗਦਾ ਕਿ ਮੈਨੂੰ ਕੋਈ ਇੱਦਾਂ ਫਰਕ ਨਹੀਂ ਪੈਂਦਾ, ਮਾਂ ਪਿਓ ਨੂੰ ਬੜਾ ਫਰਕ ਪੈਂਦਾ, ਮਤਲਬ ਇਹਨਾਂ ਨੂੰ, ਇਹਨਾਂ ਕਰਕੇ ਮੈਨੂੰ ਵੀ ਥੋੜ੍ਹਾ ਜਿਹਾ ਦੁਖੀ ਰਹਿਣਾ ਪੈਂਦਾ ਵੀ ਹਾਂ ਮੈਂ ਕੋਈ ਗੱਲ ਨਹੀਂ ਹੈਗਾ ਵੀ ਜੀ ਬੜਾ ਮਾੜਾ ਹੋ ਗਿਆ, ਬਟ ਇਹ ਰਿਜ਼ਲਟ ਕੋਈ ਮੈਟਰ ਨਹੀਂ। ਵੇਲੇ ਇੱਦਾਂ ਹੁੰਦਾ ਨਾ ਜਿੱਦਾਂ ਪੇਪਰਾਂ ਦੇ ਵਿੱਚ ਐਗਜ਼ਾਮ ਦਿੱਤੇ ਹੁੰਦੇ ਆ, ਅਤੇ ਉਹ ਤੋਂ ਬਾਅਦ ਰਿਜ਼ਲਟ ਚੰਗਾ ਆ ਜਾਵੇ ਤਾਂ ਮਾਤਾ ਪਿਤਾ ਖੁਸ਼, ਜੇ ਬੱਚੇ ਦੇ ਨੰਬਰ ਘੱਟ ਆਏ ਤਾਂ ਫਿਰ ਉਹਨੂੰ ਟੈਨਸ਼ਨ ਤਾਂ ਹੁੰਦੀ ਹੁੰਦੀ ਹੈ। ਮੈਂ ਉਹ ਕਹਿਣਾ ਵੀ ਰਾਜਨੀਤੀ ਦੇ ਵਿੱਚ ਐਕਚੁਅਲੀ ਹਾਰ ਜਿੱਤ ਪੈਮਾਨਾ ਨਹੀਂ ਹੈਗਾ ਮੇਰੀ ਨਜ਼ਰ ਵਿੱਚ, ਪੈਮਾਨਾ ਨਹੀਂ ਹੈ, ਕਿਉਂਕਿ ਮੈਂ ਆਪਣੇ ਆਪ ਦੇ ਵਿੱਚ ਬੜੀ ਵਾਰ ਬੜੇ ਇਹੋ ਜਿਹੇ ਲੋਕੀ ਵੇਖੇ ਜਿਹੜੇ ਹਾਰ ਹਾਰ ਕੇ ਬਹੁਤ ਅੱਗੇ ਤੱਕ ਪਹੁੰਚੇ ਔਰ ਕਈ ਜਿੱਤ ਜਿੱਤ ਕੇ ਬਾਅਦ ਲੱਭੇ ਨਹੀਂ। ਸੋ ਇਹ ਪੈਮਾਨਾ ਮੇਰੀ ਨਜ਼ਰ ਦੇ ਵਿੱਚ, ਕਿਸੇ ਲੋਕਾਂ ਦੀ ਨਜ਼ਰ 'ਚ ਹੋ ਸਕਦਾ, ਲੋਕਾਂ ਨੂੰ ਲੱਗਦਾ ਵੀ ਹਾਂ ਆਪਣਾ ਕੀ ਕਹਿੰਦੇ ਵੀ ਐਂ ਚੀਜ਼ਾਂ ਦੇ, ਕਿਉਂਕਿ ਸਪੋਰਟਸ ਇੱਕ ਡਿਫਰੈਂਟ ਚੀਜ਼ ਆ, ਉੱਥੇ ਹਾਰ ਜਿੱਤ ਇੱਕ ਡਿਫਰੈਂਟ ਆ, ਟੀਮ 'ਚੋਂ ਬਾਹਰ, ਰਾਜਨੀਤੀ 'ਚੋਂ ਕਦੇ ਤੁਸੀਂ ਬਾਹਰ ਨਹੀਂ ਹੁੰਦੇ, ਤੁਹਾਡੇ ਸਾਹਮਣੇ ਸਿਮਰਜੀਤ ਮਾਨ ਆ, ਬਿਲਕੁਲ 25 ਸਾਲ ਹਾਰਦੇ ਰਹੇ, ਅੱਜ ਕੀ ਜਿੱਤ ਗਏ। ਤੁਹਾਡੇ ਸਾਹਮਣੇ ਕੈਪਟਨ ਅਮਰਿੰਦਰ ਸਿੰਘ ਆ, ਸਾਰੀ ਉਮਰ ਜਿੱਤਦੇ ਰਹੇ, ਆਖਰੀ ਇਲੈਕਸ਼ਨ ਹਾਰ ਗਏ। ਤੁਹਾਡੇ ਸਾਹਮਣੇ ਪ੍ਰਕਾਸ਼ ਸਿੰਘ ਬਾਦਲ ਆ, ਤੁਹਾਡੇ ਸਾਹਮਣੇ ਬਾਦਲ ਪਰਿਵਾਰ, ਮਤਲਬ ਇਹ ਕਰਕੇ ਰਾਜਨੀਤੀ ਦੇ ਵਿੱਚ ਪਤਾ ਨਹੀਂ ਕਦੋਂ ਕਿੱਧਰ ਕਿਵੇਂ ਦਾ ਲੱਗ ਜਾਣਾ, ਕਿਉਂਕਿ ਲੋਕਾਂ ਦੀ ਮਨਸ਼ਾ ਵਾ ਨਾ, ਤੁਸੀਂ ਆਪਣੀ ਲਾਈਨ 'ਤੇ ਚੱਲਦੇ ਰਹੋ, ਅੱਗੇ ਫਿਰ ਮੈਂ ਜਿਵੇਂ ਆਪਾਂ ਕਿਹਾ ਸੀ ਮੁਕੱਦਰ। ਬਿਲਕੁਲ ਮਾਤਾ ਜੀ, ਜਾਂਦੇ ਜਾਂਦੇ ਆਪਾਂ ਇਹ ਵੀ ਗੱਲ ਕਰ ਲਈ, ਕਿਉਂਕਿ ਇਹ ਵੀ ਹੁੰਦਾ ਨਾ ਕਿ ਬੱਚੇ ਨੂੰ ਜ਼ਿਆਦਾ ਨਜ਼ਦੀਕ ਤੋਂ ਮਾਂ ਜਾਣਦੀ ਹੁੰਦੀ ਹੈ, ਖਾਣ ਪੀਣ ਦੇ ਵਿੱਚ ਕੀ ਪਸੰਦ ਹੈਗਾ ਜਾਂ ਕਿਸ ਤਰੀਕੇ ਨਾਲ ਰਹਿਣਾ ਪਸੰਦ ਹੈਗਾ, ਅਤੇ ਘਰ ਦਾ ਕਿਹੜਾ ਕੋਨਾ ਹੈਗਾ ਜਿੱਥੇ ਤੁਹਾਨੂੰ ਲੱਗਦਾ ਕਿ ਵਰਿੰਦਰ ਹੋਰ ਕਿਤੇ ਨਹੀਂ ਲੱਭੂਗਾ ਤਾਂ ਇੱਥੇ ਲੱਭ ਜੂਗਾ। ਘਰ ਇੰਨਾ ਆਲ ਓਵਰ ਇੱਕ ਦਿਨ ਦਿਖਦੇ ਹਾਂ ਅਸੀਂ, ਕੋਈ ਐਸੀ ਇਹ ਦਿਸ ਇਜ਼ ਐਜ਼ ਅ ਫੇਵਰੇਟ ਪਲੇਸ, ਇੱਥੇ ਬੈਠਦਾ ਲਈਕੇ ਦਾ, ਖਾਣ ਪੀਣ ਨੂੰ ਇਹਦੀ ਕੋਈ ਨਹੀਂ ਹੈ, ਇੱਦਾਂ ਵੀ ਸਾਗ ਮੱਕੀ ਦੀ ਰੋਟੀ ਸਾਗ ਬਹੁਤ ਪਸੰਦ ਹੈ ਇਹਨੂੰ, ਮੱਖਣ ਬਹੁਤ ਪਸੰਦ ਹੈ ਸ਼ੁਰੂ ਤੋਂ ਬਚਪਨ ਤੋਂ, ਜਿਹੜੀਆਂ ਦੇਸੀ ਚੀਜ਼ਾਂ ਨਾ ਉਹ ਜ਼ਿਆਦਾ ਪਸੰਦ ਕਰਦਾ, ਯਾਨੀ ਕਿ ਘਰ ਦਾ ਖਾਣਾ ਜ਼ਿਆਦਾ ਘਰ ਦਾ ਖਾਣਾ ਬਹੁਤ ਪਸੰਦ ਕਰਦਾ।
ਅਤੇ ਇਹ ਵੀ ਹੁੰਦਾ ਨਾ ਕਿ ਵੇਲੇ ਵੀ ਮਾਤਾ ਦੇ ਹੱਥਾਂ ਦੀ ਬਣੀ ਰੋਟੀ ਜ਼ਿਆਦਾ ਪਸੰਦ ਹੁੰਦੀ, ਹੋਰ ਜੋ ਮਰਜ਼ੀ ਬਣਾ ਦਿਉ ਮਾਤਾ ਕਹਿਣਾ। ਸਾਡੇ ਵੀ ਇੱਦਾਂ ਘਰਦਿਆਂ ਨੂੰ ਇਹ ਹੁੰਦਾ ਸੀਗਾ ਵੀ ਬਚਪਨ 'ਚ ਟੀਂਡੇ ਨਹੀਂ ਖਾਣੇ, ਇਹ ਨਹੀਂ ਖਾਣਾ, ਜਦੋਂ ਮਾਂ ਨੇ ਬਣਾ ਕੇ ਪਰੋਸ ਦੇਣਾ ਸਾਰਾ ਕੁਛ, ਫਿਰ ਸਾਰਾ ਕੁਛ ਖਾ ਲੈਂਦੇ। ਇਹ ਹੁੰਦਾ ਕਦੀ ਕਦੀ ਸਮ ਟਾਈਮ, ਹੁਣ ਵੀ ਮੰਮਾ ਤੁਸੀਂ ਬਣਾਓ, ਉਹ ਪਤਾ ਨਹੀਂ ਆਇਡ ਨੂੰ ਬੱਚੇ ਦਾ। ਵੈਸੇ ਜਿਹੜਾ ਸਫ਼ਰ ਰਿਹਾ ਹੁਣ ਤੱਕ ਦਾ, ਜਿਵੇਂ ਤੁਸੀਂ ਸ਼ੁਰੂਆਤ ਵਿੱਚ ਜ਼ਿਕਰ ਕੀਤਾ ਕਿ ਨਹੀਂ ਚਾਹੁੰਦੇ ਸੀ ਪੋਲੀਟਿਕਸ ਦੇ ਵਿੱਚ ਆਉਣਾ, ਹੁਣ ਅੱਜ ਜਿਸ ਮੁਕਾਮ 'ਤੇ ਜਿਸ ਤਰੀਕੇ ਨਾਲ ਯੂਥ ਕਾਂਗਰਸ ਦੇ ਪ੍ਰਧਾਨ ਦੇ ਵਜੋਂ ਵਿਚਰ ਰਹੇ ਨੇ, ਮਾਣ ਮਹਿਸੂਸ ਹੁੰਦਾ ਆਪਣੇ ਮੁੰਡੇ 'ਤੇ? ਬਹੁਤ ਜ਼ਿਆਦਾ, ਹੁਣ ਤਾਂ ਬਹੁਤ ਜ਼ਿਆਦਾ। ਉਹੀ ਗੱਲ ਨਾ, ਜਦ ਤੱਕ ਤੁਸੀਂ ਇਸ ਚੀਜ਼ ਵਿੱਚ ਆਉਂਦੇ ਨਹੀਂ, ਹੁਣ 5 ਸਾਲ ਮੈਨੂੰ ਵੀ ਹੋ ਗਏ ਆ ਇਹਦੇ ਨਾਲ ਘੁੰਮਦੇ ਫਿਰਦੇ, ਲੱਗਦਾ ਕਿ ਨਹੀਂ ਇਸ ਮੁਕਾਮ 'ਤੇ ਪਹੁੰਚਣ ਵਾਸਤੇ ਵੀ ਤੁਹਾਨੂੰ ਬਹੁਤ ਕੁਛ ਛੱਡਣਾ ਵੀ ਪੈਂਦਾ, ਉਹ ਤਾਂ ਹੀ ਤੁਹਾਨੂੰ ਮਿਲਦਾ। ਸਾਨੂੰ ਇਹਦੇ ਨਾਲ ਕੋਈ ਐਂ ਘਰ ਵਿੱਚ ਵੀ ਐਂ ਇਹ ਆਪਣੀ ਰਾਜਨੀਤੀ ਵਿੱਚ ਅਸੀਂ ਆਪਣਾ ਘਰ ਸਾਂਭਦੇ ਹਾਂ। ਵੈਸੇ ਇਹਦੀ ਕੋਈ ਘਰ ਵਿੱਚ ਇੱਦਾਂ ਨਹੀਂ ਹੈਗਾ ਵੀ ਇਹ ਨਹੀਂ ਹੋਇਆ ਆਹ ਨਹੀਂ ਹੋਇਆ, ਉਹ ਇਹਦਾ ਕੋਈ ਇੱਕ ਖਿਆਲ ਹੁੰਦਾ ਨਾ ਮਾਤਾ ਪਿਤਾ ਦੇ ਜ਼ਿਹਨ ਦੇ ਵਿੱਚ। ਜੇ ਮੈਂ ਇਹਨਾਂ ਤੋਂ ਵੀ ਇਹ ਸਵਾਲ ਪੁੱਛਣਾ ਸੀ, ਜੇ ਵਰਿੰਦਰ ਢਿੱਲੋਂ ਪੋਲੀਟੀਸ਼ੀਅਨ ਨਾ ਹੁੰਦਾ ਤਾਂ ਕੀ ਹੁੰਦਾ, ਤੁਹਾਡੇ ਸਾਹਮਣੇ ਕੀ ਹੁੰਦਾ? ਮੇਰੇ ਹਿਸਾਬ ਨਾਲ ਇੰਜੀਨੀਅਰ ਹੋਣਾ ਸੀ ਜੀ, ਇੰਜੀਨੀਅਰਿੰਗ ਚਾਹੁੰਦੀ ਸੀ ਮੈਂ। ਉਹ ਜੋ ਮੈਂ ਕਹਿੰਦੀ ਜੋ ਕਿਸਮਤ 'ਚ ਉਹੀ ਮਿਲਣਾ, ਉਹ ਜੋ ਮੁਕੱਦਰਾਂ ਦੀ ਗੱਲ ਸੀ। ਮੇਰੇ ਫਾਦਰ ਇੰਜੀਨੀਅਰਿੰਗ, ਮੈਂ ਤਾਂ ਕਹਿੰਦੀ ਮੈਂ ਕਿ ਮੇਰੇ ਫਾਦਰ ਐਕਸੀਅਨ ਰਿਟਾਇਰਡ ਹੋਏ ਆ PSCB ਵਿੱਚੋਂ, ਸੋ ਮੈਨੂੰ ਇਹ ਸੀ ਵੀ ਸ਼ਾਇਦ ਉਸ ਪਾਸੇ ਜਾਊਗਾ, ਨਹੀਂ ਤਾਂ ਜਿਵੇਂ ਇਹਦੇ ਦਾਦਾ ਜੀ ਉਹ ਟੀਚਿੰਗ ਲਾਈਨ ਵਿੱਚ ਸੀ। ਜੋ ਤੁਹਾਨੂੰ ਜਿੰਨਾ ਕੁ ਦਿਖਦਾ ਉਹਦੇ ਵਿੱਚ ਹੀ ਤੁਸੀਂ ਰਹਿੰਦੇ ਆ। ਤਿੰਨ ਸਾਹਿਬ ਤੁਹਾਨੂੰ ਇਹ ਲੱਗਦਾ ਕਿ ਜੇ ਪੋਲੀਟੀਸ਼ੀਅਨ ਨਾ ਹੁੰਦੇ ਤਾਂ ਸ਼ਾਇਦ ਇੰਜੀਨੀਅਰ ਵਾਲੇ ਪਾਸੇ? ਮੈਂ ਕਦੀ ਨਾ ਬਹੁਤ ਲੰਬਾ ਸੋਚਿਆ, ਮੈਂ ਕਦੀ ਬਹੁਤ ਪਿਛਾਂ ਵਾਲੇ ਵੀ ਵੇਖਿਆ, ਨਾ ਤਾਂ ਬਹੁਤਾ ਪਿੱਛੇ ਬਾਰੇ ਸੋਚਣਾ ਚਾਹੀਦਾ ਅਤੇ ਨਾ ਬਹੁਤਾ ਜ਼ਿਆਦਾ ਲੰਬਾ ਸੋਚਣਾ ਚਾਹੀਦਾ। ਜਿਹੜਾ ਦਿਨ ਕੱਟ ਜੇ ਉਹ ਚੰਗਾ, ਜਿਹੜਾ ਸਮਾਂ ਲੰਘ ਜੇ ਉਹ ਚੰਗਾ, ਔਰ ਤੁਸੀਂ ਇੱਕ ਰਾਹ ਦੇ ਉੱਤੇ ਚੱਲਦੇ ਰਹੋ। ਮੈਂ ਤੁਹਾਨੂੰ ਇਹੀ ਕਹਿੰਦਾ ਵੀ ਤੁਸੀਂ ਆਪਣੇ ਕਦਮ ਚੱਕਦੇ ਰਹੋ, ਰਾਹ ਆਪਣੇ ਆਪ ਬਣਦੇ ਜਾਂਦੇ ਆ। ਬੜੇ ਲੋਕਾਂ ਦੇ ਜਿੰਨਾ ਸੋਚ ਕੇ ਜਿਹੜੀ ਕਿਸੇ ਚੀਜ਼ ਨਾਲ ਅਟੈਚ ਹੋ ਜਾਂਦੇ ਹੋ ਨਾ, ਫਿਰ ਉਹ ਤੋਂ ਪਰੇਸ਼ਾਨੀ ਜ਼ਿਆਦਾ ਪਰੇਸ਼ਾਨੀ ਹੁੰਦੀ। ਯੂਨੀਵਰਸਿਟੀ ਵਾਲੇ ਦੌਰ 'ਚ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ, ਬੜੀ ਪਰੇਸ਼ਾਨੀ ਹੁੰਦੀ। ਕੋਈ ਅਟੈਚਮੈਂਟ ਕਿਸੇ ਚੀਜ਼ ਨਾਲ ਮੈਂ ਕੋਸ਼ਿਸ਼ ਕਰਦਾ ਵੀ ਨਾ ਹੋਵੇ, ਨਹੀਂ ਤਾਂ ਬੰਦੇ ਉਹ ਚੀਜ਼ਾਂ ਤੋਂ ਉੱਭਰ ਨਹੀਂ ਸਕਦੇ ਅਗਰ ਉਹ ਨਾ ਚੀਜ਼ਾਂ ਪੂਰੀਆਂ ਹੋਣ। ਸੋ ਇਸ ਕਰਕੇ ਤੁਹਾਡੀ ਜਿਹੜੀ ਮਤਲਬ ਮੇਰੇ ਹਿਸਾਬ ਨਾਲ ਸੋਚ ਰਹਿਣੀ ਚਾਹੀਦੀ ਹੈ, ਉਹ ਡਿਟੈਚ ਹੋਣੇ ਚਾਹੀਦੇ ਹੋ। ਜਿੰਨਾ ਤੁਸੀਂ ਡਿਟੈਚ ਰਹੋਗੇ ਆਹ ਚੀਜ਼ਾਂ ਨਾਲ, ਆਹ ਮੁਕਾਮਾਂ ਨਾਲ, ਆਹ ਪੁਜ਼ੀਸ਼ਨਾਂ ਨਾਲ, ਉਨੀ ਤੁਹਾਡੀ ਜ਼ਿੰਦਗੀ ਸੌਖੀ ਰਹੂਗੀ ਔਰ ਉਨਾ ਤੁਸੀਂ ਆਪਣੇ ਆਪ ਅੱਗੇ ਵੱਧਦੇ ਰਹੋਗੇ। ਜਿੰਨੇ ਹੀ ਤੁਸੀਂ ਅਟੈਚ, ਹਾਏ ਮੈਨੂੰ ਆਹ ਮਿਲ ਜੇ, ਹਾਏ ਮੈਂ ਆਹ ਬਣ ਜਾ, ਉਹਦੇ ਨਾਲ ਉਨਾ ਹੀ ਪੰਗਾ ਪੈਣਾ, ਕਿਉਂਕਿ ਫਿਰ ਬੰਦਾ ਉਸ ਚੀਜ਼ ਤੱਕ ਸੀਮਿਤ ਹੋ ਜਾਂਦਾ। ਸੋ ਮੈਂ ਆਪਣੇ ਆਪ ਨੂੰ ਖੁੱਲ੍ਹਾ ਜਿਹਾ ਰੱਖਦਾ। ਮੈਂ ਅੱਜ ਵੀ ਸੋਚਦਾ ਜੇ ਕੱਲ੍ਹ ਨੂੰ ਰਾਜਨੀਤੀ 'ਚੋਂ ਵੀ ਮਤਲਬ ਮੈਨੂੰ ਇਸ ਤੋਂ ਇਲਾਵਾ ਕੁਛ ਪਤਾ ਨਹੀਂ ਹੈ, ਬਟ ਅਗਰ ਰਾਜਨੀਤੀ ਵੀ ਨਹੀਂ ਤਾਂ ਫਿਰ ਮੈਂ ਕੋਈ ਮੇਰੀ ਜ਼ਿੰਦਗੀ ਨਹੀਂ ਖਤਮ ਹੋ ਜੂਗੀ। ਜ਼ਿੰਦਗੀ ਰਾਜਨੀਤੀ ਤੋਂ ਜ਼ਿਆਦਾ ਵੱਡੀ ਹੈ, ਰਾਜਨੀਤੀ ਸਾਰਾ ਕੁਛ ਨਹੀਂ ਹੈਗਾ। ਬਹੁਤ ਸ਼ੁਕਰੀਆ ਢਿੱਲੋਂ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ। ਮੈਨੂੰ ਲੱਗਦਾ ਕਿ ਜਿਹੜੀਆਂ ਗੱਲਾਂ ਅੱਜ ਅਸੀਂ ਇਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੈਗੀਆਂ ਤਾਂ ਸ਼ਾਇਦ ਕਿਸੇ ਨਾਲ ਨਹੀਂ ਸਾਂਝੀਆਂ ਹੋਈਆਂ ਹੋਣਗੀਆਂ, ਅਤੇ ਇਸ ਤਰੀਕੇ ਨਾਲ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਅਕਸਰ ਲੋਕਾਂ ਬਾਰੇ ਲੋਕਾਂ 'ਚ ਇੱਕ ਪਰਸੈਪਸ਼ਨ ਬਣ ਜਾਂਦੀ, ਬਹੁਤ ਸਾਰੀਆਂ ਚੀਜ਼ਾਂ ਬੰਦਾ ਸੋਚਦਾ ਵੀ ਇਹ ਬੰਦੇ ਕਿਹੋ ਜਿਹੇ ਹੋਣਗੇ, ਤਾਂ ਅਸੀਂ ਘਰਾਂ ਤੱਕ ਪਹੁੰਚ ਕਰਕੇ ਇਹੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿੰਦਗੀ ਦਾ ਸਫ਼ਰ ਤੁਹਾਡਾ ਕਿਹੋ ਜਿਹਾ ਰਿਹਾ। ਮਾਤਾ ਜੀ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤਾਂ ਗੱਲਾਂ ਬਾਤਾਂ ਕਰਕੇ ਵਰਿੰਦਰ ਢਿੱਲੋਂ ਦੇ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦਾ ਇਸ ਸਫ਼ਰ ਜ਼ਿੰਦਗੀ ਕਿਹੋ ਜਿਹਾ ਰਿਹਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਦੇ ਨਹੀਂ ਸੁਣੀਆਂ ਸੀ ਤੁਸੀਂ, ਅੱਜ ਉਹਨਾਂ ਦੀ ਜ਼ੁਬਾਨੀ ਸੁਣੀਆਂ, ਉਹਨਾਂ ਦੀ ਮਾਤਾ ਤੋਂ ਸੁਣੀਆਂ ਨੇ, ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਇੱਥੇ ਤੁਹਾਡੇ ਤੋਂ ਅੱਗ ਲੈਣੀ ਹੈ, ਬਹੁਤ ਬਹੁਤ ਧੰਨਵਾਦ।